हेलो स्टूडेंट्स, मैसेल्फ डॉक्टर अमित जुनेजा, लेक्चरर इकोनॉमिक्स, शहीद बलविंदर सिंह, गवर्नमेंट सीनियर सेकेंडरी स्मार्ट स्कूल साबुआना, डिस्ट्रिक्ट फाजिलका। तो मैं तुहाडे सारयां दा स्वागत करदा अज दे लेक्चर दे विच। अपने पिछले दो लेक्चर्स दे विच आपां पूरा दा पूरा भारतीय बैंकिंग प्रबंध जिहड़ा है उहनूं आपां समझिया, इह देखिया कि इंडिया दे विच बैंक जिहड़े ने उह किन्नी तरहां दे हुंदे ने, उहनां उप्पर रिजर्व बैंक कंट्रोल करदा है कि नहीं करदा। आपां देखिया कि जिहड़े तां अनुसूचित बैंक ने उहनां उप्पर तां रिजर्व बैंक ऑफ इंडिया दा पूरा नियंत्रण रहिंदा है, जिहड़े गैर अनुसूचित बैंक ने उहनां दे उप्पर रिजर्व बैंक ऑफ इंडिया दा कोई भी नियंत्रण जिहड़ा है उह नहीं रहिंदा। जिहड़े तां अनुसूचित बैंक ने उह अगे तीन तरहां दे ने, पहले सरकारी, दूसरे प्राइवेट, तीसरे फॉरन। जिहड़े सरकारी ने उह टोटल 12 ने, 12 दे विचों एक जिहड़ा है उह स्टेट बैंक ऑफ इंडिया है, 11 जिहड़े ने उह राष्ट्रीयकृत बैंक ने। जिहड़ा स्टेट बैंक ऑफ इंडिया है उह पहला तो ही राष्ट्रीयकृत बैंक जिहड़ा है उह मन्निया जांदा है। नंबर 2 ते प्राइवेट सैक्टर बैंक आ जांदे ने, जिहड़े कि टोटल 13 जिहड़े ने उह पुराने प्राइवेट सैक्टर बैंक ने, 8 जिहड़े ने उह नवे प्राइवेट सैक्टर बैंक जिहड़े ने उह हैगे ने। तीसरे नंबर ते आंदे ने फॉरन बैंक यानी कि विदेशी बैंक, वो टोटल 45 हैगे ने। ते 4 इंडिया दे जिहड़े ने वो गैर अनुसूचित बैंक जिहड़े ने वो काम कर रहे हैं। ते इंडिया दा पूरा बैंकिंग सिस्टम जिहड़ा है वो हैगा सी। मैं इस तों इलावा भी गल कीती सी कि इस तों इलावा इंडिया दे विच बहुत सारे होर बैंक जिहड़े ने वो भी काम करदे ने, जिन्हां दे विच आपां मुख तौर ते जिहड़े सहकारी बैंक ने उहनां नूं लै सकदे हां, जिहड़े खेतरी बैंक ने उहनां नूं लै सकदे हां, ग्रामीण बैंक जिहड़े ने उहनां नूं लै सकदे हां, भूमि विकास बैंक नूं लै सकदे हां, उस बाद आपां विदेशी वटांदरा बैंक जिहड़े ने उह लै सकदे हां, एक्सिम बैंक नूं लै सकदे हां। एक्सिम EXIM, EX तो बनया एक्सपोर्ट, IM तो बनया इंपोर्ट, एक्सपोर्ट इंपोर्ट बैंक यानी कि निर्यात आयात बैंक उन्हों भी लै सकते हाँ, नाबार्ड उन्हों भी लै सकते हाँ। तो इंडिया के बहुत तरह के बैंक जिहड़े ने वो काम करते हैं। तो यह सारा का सारा जिहड़ा है वो अपना इंडिया का बैंकिंग प्रबंध सी जिहड़ा आपां अपने पिछले दो लैक्चर दे विच समझिया। हुण आपां गल करदे हाँ मुद्दे दी, मुद्दे दे विच की है भी इंडिया दे विच जिन्ने भी बैंक ने, चाहे वो जिहड़े ने वो अपने रिजर्व बैंक ऑफ इंडिया दे अंडर करन वाले सरकारी बैंक ने, भावें वह प्राइवेट बैंक ने, भावें वह फॉरन बैंक ने, जिन्ने भी ने, ये सारे दे सारे बैंक जिहड़े ने रिजर्व बैंक ऑफ इंडिया नूं छड्ड के इहनूं आपां कहिंदे हाँ व्यापारक बैंक। ठीक है, इहदा नाम की है, इहनां सारे बैंकां दा व्यापारक बैंक, यानी कि अगर आपां इहनां सारे बैंकां नूं इकट्ठा कर दईए, यानी कि सरकारी बैंक, प्राइवेट बैंक, फॉरन बैंक, ये सारे नूं इकट्ठा कर दईए तां इकट्ठे तौर ते आपां नूं इक नाम दे सकदे आ कि ये बैंक कहड़े ने, व्यापारक बैंक ने। हुण इह व्यापारक बैंक की हुंदे ने आपां इहदे नाम तों जिहड़ा है उह चीज़ नूं समझांगे हमेशा दी तरह। तां व्यापारक बैंक जिहड़े बैंक की करदे ने, व्यापार करदे ने, उहनूं आपां व्यापारक बैंक जिहड़ा है उह कहिंदे आ। हुण देखो, अगर आपां बड़ी सिंपल जी गल लईए, ज़्यादा डूंघाई दे विच जाण दी लोड़ है नहीं। अगर मैं कहां भी तुहाडे स्कूल दे सामने एक दुकानदार है, तां उह दुकानदार क्यों बैठा है? ਉਹ ਵਪਾਰ ਕਰਨ ਵਾਸਤੇ ਬੈਠਾ ਹੈ। ਉਹ ਵਪਾਰ ਕਿਵੇਂ ਕਰਦਾ ਹੈ? ਤੁਸੀਂ ਉਹਦੇ ਕੋਲ ਗਏ, ਦੁਕਾਨਦਾਰ ਕੋਲ, ਉਹਨੂੰ ਕੀ ਕੀਤਾ? ਪੈਸੇ ਦਿੱਤੇ ਤੇ ਚੀਜ਼ ਕੀ ਹੋਇਆ? ਲੈ ਲਈ। ਯਾਨੀ ਜਿਹੜਾ ਦੁਕਾਨਦਾਰ ਹੈ, ਜਦੋਂ ਆਪਾਂ ਕਹਿੰਦੇ ਹਾਂ ਕੋਈ ਦੁਕਾਨਦਾਰ, ਕੋਈ ਕੰਪਨੀ, ਕੋਈ ਫਰਮ, ਕੋਈ ਸ਼ਾਪਿੰਗ ਮਾਲ, ਇਹ ਸਾਰੇ ਕੀ ਨੇ? ਇਹ ਵਪਾਰ ਕਰਦੇ ਨੇ। ਵਪਾਰ ਕਰਨ ਦਾ ਮਤਲਬ ਕੀ ਹੁੰਦਾ ਹੈ? ਵੀ ਕੁਝ ਲੈ ਲੈਂਦੇ ਨੇ ਤੇ ਕੁਝ ਦੇ ਦਿੰਦੇ ਨੇ। ਠੀਕ ਹੈ, ਹੁਣ ਅਗਰ ਦੁਕਾਨਦਾਰ ਕੋਲ ਮੈਂ ਗਿਆ, ਉਹਨੂੰ ਮੈਂ ਕਿਹਾ ਕਿ ਮੈਨੂੰ ਨਾ ਇੱਕ ਚਿਪਸ ਦਾ ਪੈਕਟ ਜਿਹੜਾ ਹੈ ਉਹ ਦੇ ਦੇ, ਉਹ ਕੀ ਕਰੇਗਾ? ਚਿਪਸ ਦੇ ਪੈਕਟ ਦੇ ਬਦਲੇ ਮੇਰੇ ਕੋਲੋਂ ਪੈਸੇ ਲੈ ਲੇਗਾ, ਉਹਦੇ ਬਦਲੇ ਮੈਨੂੰ ਚਿਪਸ ਦਾ ਪੈਕਟ ਦੇ ਦੇਗਾ। ਹੁਣ ਸੋਚੋ ਵੀ ਅਗਰ ਉਹ ਮੈਨੂੰ ਚਿਪਸ ਦਾ ਪੈਕਟ ਦੇਵੇਗਾ ਤਾਂ ਉਹਨੇ ਦਾ ਤਾਂ ਦੇਵੇਗਾ ਨਹੀਂ ਜਿੰਨਾ ਕਿ ਉਹਨੂੰ ਆਇਆ। ਅਗਰ ਸਪੋਜ਼ ਕਰੋ ਕਿ ਜਿਹੜਾ ਚਿਪਸ ਦਾ ਪੈਕਟ ਹੈ ਉਹ ਦੁਕਾਨਦਾਰ ਨੂੰ 15 ਰੁਪਏ ਦਾ ਆਇਆ, ਠੀਕ ਹੈ, ਉਹਨੇ ਅੱਗੋਂ ਹੋਲਸੇਲਰ ਕੋਲੋਂ 15 ਰੁਪਏ ਦਾ ਖਰੀਦਿਆ, ਤਾਂ ਉਹ ਮੈਨੂੰ 15 ਰੁਪਏ ਦਾ ਤਾਂ ਦੇਵੇਗਾ ਨਹੀਂ। ਉਹ ਕਹਿੰਦਾ ਮੈਂ ਵਪਾਰ ਕਰਨ ਵਾਸਤੇ ਬੈਠਾ, ਮੈਂ ਮੁਨਾਫਾ ਕਮਾਉਣ ਵਾਸਤੇ ਬੈਠਾ, 15 ਦਾ ਆਇਆ ਤਾਂ
ਵੀ ਦਵੇ ਚੰਗਾ ਯਾਨੀ 5 ਰੁਪਏ ਜਿਹੜੇ ਨੇ ਉਹ ਕੀ ਹੋ ਜਾਣਗੇ ਮੇਰੇ ਮੁਨਾਫੇ ਹੋ ਜਾਣਗੇ ਵਪਾਰ ਕਰਨ ਦਾ ਮੇਨ ਮਕਸਦ ਜਿਹੜਾ ਹੈ ਉਹ ਕੀ ਹੁੰਦਾ ਹੈ ਉਹ ਮੁਨਾਫਾ ਕਮਾਉਣਾ ਜਿਹੜਾ ਹੈ ਉਹ ਹੋਇਆ ਕਰਦਾ ਹੈ ਤਾਂ ਇਹ ਜਿੰਨੇ ਵੀ ਵਪਾਰਕ ਬੈਂਕ ਨੇ ਇਹ ਕੀ ਕਰਦੇ ਨੇ ਜੋ ਵੀ ਕੰਮ ਕਰਦੇ ਨੇ ਉਹ ਸਾਰੇ ਦੇ ਸਾਰੇ ਮੁਨਾਫਾ ਕਮਾਉਣ ਵਾਸਤੇ ਜਿਹੜਾ ਹੈ ਉਹ ਕਰਦੇ ਨੇ ਇਹਨਾਂ ਦਾ ਕੰਮ ਕੀ ਹੈ ਵਪਾਰ ਕਰਨਾ ਯਾਨੀ ਕੁਝ ਲੈ ਲੈਣਾ ਤੇ ਕੁਝ ਦੇ ਦੇਣਾ ਹੁਣ ਇਹ ਲੈਂਦੇ ਕੀ ਨੇ ਤੇ ਦਿੰਦੇ ਕੀ ਨੇ ਉਹਦੀ ਐਗਜ਼ਾਮਪਲ ਲੈ ਲੈਂਦੇ ਆ ਦੇਖੋ ਅਗਰ ਮੈਂ ਕਹਾਂ ਕਿ ਮੈਨੂੰ ਮਹੀਨੇ ਬਾਅਦ ਤਨਖਾਹ ਆਈ ਹੁਣ ਇਹ ਤਾਂ ਹੈ ਨਹੀਂ ਕਿ ਮੈਂ ਪਹਿਲੀ ਤਰੀਕ ਨੂੰ ਸਾਰੀ ਸਾਰੀ ਤਨਖਾਹ ਖਰਚ ਕਰ ਦੇਣੀ ਹੈ ਮੈਂ ਕੀ ਕਰਾਂਗਾ ਉਹ ਪੈਸੇ ਮੈਨੂੰ ਲੱਗੇਗਾ ਕਿ ਪਹਿਲੀ ਤਰੀਕ ਦੇ ਹਿਸਾਬ ਨਾਲ ਤਾਂ ਮੇਰੇ ਕੋਲ ਫਾਲਤੂ ਨਹੀਂ ਕਿਉਂਕਿ ਇੰਨਾ ਖਰਚਾ ਮੇਰਾ ਇੱਕ ਤਰੀਕ ਨੂੰ ਤਾਂ ਹੁੰਦਾ ਨਹੀਂ ਮੈਂ ਕੀ ਕਰਾਂਗਾ ਮੈਂ ਉਹ ਪੈਸੇ ਜਾ ਕੇ ਬੈਂਕ ਦੇ ਕੋਲ ਰੱਖ ਦੂੰਗਾ ਮਤਲਬ ਜਿਹੜੇ ਲੋਕਾਂ ਕੋਲ ਪੈਸੇ ਜਿਹੜੇ ਨੇ ਉਹ ਫਾਲਤੂ ਹੁੰਦੇ ਨੇ ਇਹ ਕੀ ਕਰਦੇ ਨੇ ਉਹਨਾਂ ਕੋਲ ਪੈਸਾ ਲੈ ਲੈਂਦੇ ਨੇ ਤੇ ਜਿਹੜੇ ਲੋਕਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ ਉਹਨੂੰ ਪੈਸਾ ਦੇ ਦਿੰਦੇ ਨੇ ਮਤਲਬ ਵਪਾਰ ਕਰਨ ਦੇ ਵਿੱਚ ਇਹ ਦੋ ਹੀ ਕੰਮ ਕਰਦੇ ਨੇ ਪਹਿਲਾਂ ਕੀ ਕਰਨਗੇ ਲੋਕਾਂ ਕੋਲ ਪੈਸਾ ਲੈਣਗੇ ਜਮ੍ਹਾਂ ਦੇ ਤੌਰ ਤੇ ਤੇ ਲੋਕਾਂ ਨੂੰ ਪੈਸਾ ਉਧਾਰ ਦੇ ਤੌਰ ਤੇ ਦੇਣਗੇ ਹੁਣ ਅਗਰ ਲੋਕਾਂ ਕੋਲ ਪੈਸਾ ਲੈ ਰਹੇ ਨੇ ਤੇ ਅੱਗੇ ਉਧਾਰ ਦੇ ਰਹੇ ਨੇ ਇਸ ਵਾਸਤੇ ਕਰਦੇ ਨੇ ਤਾਂ ਕਿ ਆਪਦਾ ਮੁਨਾਫਾ ਜਿਹੜਾ ਹੈ ਉਹ ਕਮਾ ਸਕਣ ਜਿਵੇਂ ਅਗਰ ਮੰਨ ਲਓ ਮੈਂ ਬੈਂਕ ਦੇ ਵਿੱਚ ਆਪਦਾ ਖਾਤਾ ਖੁਲਵਾਇਆ ਤੇ ਉਹਦੇ ਜਾ ਕੇ ਮੈਂ ਪੈਸੇ ਜਿਹੜੇ ਨੇ ਉਹ ਜਮ੍ਹਾਂ ਕਰਾ ਦਿੱਤੇ ਬੈਂਕ ਕਹਿੰਦਾ ਵੀ ਜਿੰਨੇ ਪੈਸੇ ਤੂੰ ਜਮ੍ਹਾਂ ਕਰਾ ਕੇ ਚੱਲਿਆ ਸਾਲ ਦੀ ਇਹਨੇ ਤੈਨੂੰ 4% ਵਿਆਜ ਦੇਵਾਂਗੇ ਮਤਲਬ ਜਿੰਨੇ ਰੁਪਈਏ ਜਮ੍ਹਾਂ ਕਰਾਏ ਨੇ ਹਰੇਕ 100 ਰੁਪਈਏ ਦੇ ਪਿੱਛੇ ਤੈਨੂੰ 4 ਰੁਪਈਏ ਵਿਆਜ ਮਿਲੇਗੀ ਮਤਲਬ ਅਗਰ ਮੈਂ 1000 ਰੁਪਏ ਜਮ੍ਹਾਂ ਕਰਾਏ ਨੇ ਤਾਂ ਹਰੇਕ 100 ਰੁਪਏ ਦੇ ਪਿੱਛੇ ਮੈਨੂੰ 4 ਰੁਪਈਏ ਵਿਆਜ ਮਿਲਣੀ ਹੈ ਤਾਂ ਕਿੰਨੇ 100 ਹੋ ਗਏ 1000 ਦੇ ਵਿੱਚ ਕਿੰਨੇ 100 ਹੁੰਦੇ ਨੇ 10 ਤਾਂ ਮੈਨੂੰ 10 ਵਾਰੀ 4-4 ਰੁਪਈਏ ਮਿਲਣਗੇ ਮਤਲਬ ਸਾਲ ਬਾਅਦ ਮੈਨੂੰ 1000 ਰੁਪਈਏ ਦੇ ਉੱਪਰ 40 ਰੁਪਈਏ ਜਿਹੜੀ ਹੈ ਉਹ ਵਿਆਜ ਬੈਂਕ ਦੇ ਦੇਗਾ ਹੁਣ ਬੈਂਕ ਕਹਿੰਦਾ ਹੈ ਵੀ ਇੱਕ ਬੰਦਾ 1000 ਰੁਪਈਏ ਆ ਕੇ ਸਾਨੂੰ ਦੇ ਗਿਆ ਸਾਲ ਬਾਅਦ ਇਹਨੂੰ 1040 ਰੁਪਈਏ ਜਿਹੜੇ ਨੇ ਉਹ ਵਾਪਸ ਦੇਣੇ ਨੇ ਮਤਲਬ 40 ਰੁਪਈਏ ਇਹਨੂੰ ਵਿਆਜ ਦੇਣੀ ਹੈ ਬੈਂਕ ਉਸ ਪੈਸੇ ਨੂੰ ਆਪਦੇ ਘਰੇ ਨਹੀਂ ਰੱਖੇਗਾ ਬੈਂਕ ਨੇ ਕੀ ਕਰਨਾ ਜੇ ਮੰਨ ਲਓ ਕੋਈ ਬੰਦਾ ਜਿਹਨੂੰ ਕਰਜ਼ੇ ਦੀ ਲੋੜ ਹੈ ਉਹ ਬੈਂਕ ਕੋਲ ਪਹੁੰਚ ਗਿਆ ਤਾਂ ਬੈਂਕ ਨੇ ਕਹਿਣਾ ਲਓ ਵੀ ਪੈਸੇ ਸਾਡੇ ਕੋਲ ਪਏ ਹੈ ਲੈ ਜਾ ਉਧਾਰ ਹੁਣ ਉਹ ਕਹੇਗਾ ਜੀ ਠੀਕ ਹੈ ਜੀ ਮੈਂ ਤੁਹਾਡੇ ਕੋਲ ਉਧਾਰ ਤਾਂ ਲੈ ਲੈਣਾ ਉਹਦੇ ਬਦਲੇ ਮੇਰੇ ਕੋਲ ਵਿਆਜ ਕਿੰਨੀ ਲਓਗੇ ਬੈਂਕ ਕਹਿੰਦਾ ਦੇਖ ਬਈ ਅਸੀਂ ਤੇਰੇ ਕੋਲ ਵਿਆਜ ਲਾਂਗੇ 10% ਮਤਲਬ ਹਰੇਕ 100 ਰੁਪਈਏ ਦੇ ਪਿੱਛੇ 10 ਰੁਪਈਏ ਵਿਆਜ ਲਵਾਂਗੇ ਹੁਣ ਕੀ ਹੋਇਆ ਬੈਂਕ ਨੇ ਉਹ ਬੰਦੇ ਨੂੰ 100 ਰੁਪਏ ਦੇ ਉੱਪਰ 10 ਰੁਪਏ ਦੇ ਹਿਸਾਬ ਨਾਲ ਕਰਜ਼ਾ ਦੇ ਦਿੱਤਾ ਯਾਨੀ ਬੈਂਕ ਨੇ ਮੰਨ ਲਓ ਉਹਨੂੰ 1000 ਰੁਪਏ ਦਾ ਕਰਜ਼ਾ ਦਿੱਤਾ ਹਰੇਕ 100 ਰੁਪਏ ਦੇ ਪਿੱਛੇ ਉਹਦੇ ਕੋਲ 10 ਰੁਪਏ ਦੀ ਵਿਆਜ ਲਵੇਗਾ ਯਾਨੀ ਹੁਣ 1000 ਰੁਪਏ ਦੇ ਵਿੱਚ ਕਿੰਨੇ 100 ਆ ਗਏ 10 ਤਾਂ ਹਰੇਕ 100 ਦੇ ਪਿੱਛੇ 10 ਰੁਪਏ ਵਿਆਜ ਹੈ ਉਹਦੇ ਕੋਲ ਕੀ ਕੀਤਾ ਗਿਆ 100 ਰੁਪਏ ਵਿਆਜ ਲੈ ਲਈ ਮੈਨੂੰ ਕਿੰਨੀ ਦੇਣੀ ਹੈ 40 ਤਾਂ ਵਿਚਕਾਰਲੇ 60 ਕੀ ਹੋ ਗਏ ਬੈਂਕ ਦਾ ਮੁਨਾਫਾ ਹੋ ਗਿਆ ਜੇ ਹੁਣ ਸੋਚੋ ਅਗਰ ਆਪਾਂ ਨੂੰ ਹੋਰ ਸਿੰਪਲ ਕਰਨੀਏ ਕਿ ਮੈਨੂੰ ਉਹਨੇ 4% ਵਿਆਜ ਦੇਣੀ ਹੈ ਕਿਉਂਕਿ ਮੈਂ ਪੈਸੇ ਜਮ੍ਹਾਂ ਕਰਾਏ ਹੈ ਜਿਹੜਾ ਬੰਦਾ ਉਧਾਰ ਲੈ ਗਿਆ ਉਹਨੂੰ 10% ਦੇ ਉਧਾਰ ਦੇ ਦਿੱਤਾ ਯਾਨੀ ਮੈਨੂੰ 4% ਦੇਣਾ ਹੈ ਉਹਦੇ ਕੋਲ 10% ਲੈਣਾ ਹੈ ਤਾਂ ਵਿਚਕਾਰਲੇ 6% ਕੀ ਹੋਏ ਉਹ ਬੈਂਕ ਦਾ ਮੁਨਾਫਾ ਹੈ ਜੇ ਅਗਰ ਆਪਾਂ ਬੈਂਕਿੰਗ ਪ੍ਰਬੰਧ ਦੀ ਗੱਲ ਕਰੀਏ ਨਾ ਤਾਂ ਜਿਹੜਾ ਇਹ ਮੁਨਾਫਾ ਹੁੰਦਾ ਹੈ ਉਹਨੂੰ ਆਪਾਂ ਕਹਿੰਦੇ ਹਾਂ ਸਪ੍ਰੈਡ ਠੀਕ ਹੈ ਬੈਂਕਿੰਗ ਦੀ ਭਾਸ਼ਾ ਦੇ ਵਿੱਚ ਇਸ ਮੁਨਾਫੇ ਨੂੰ ਸਪ੍ਰੈਡ ਕਹਿੰਦੇ ਨੇ ਇਹ ਯਾਦ ਰੱਖਣਾ ਹੈ ਤਾਂ ਹੁਣ ਕੀ ਹੋਇਆ 10% ਤੇ ਕਰਜ਼ਾ ਉਹਨੇ ਅੱਗੇ ਦਿੱਤਾ 4% ਵਿੱਚੋਂ ਨੇ ਮੈਨੂੰ ਦੇ ਦੇਣਾ ਤਾਂ 6% ਕੀ ਹੋ ਗਿਆ ਇਹ ਬੈਂਕ ਦਾ ਸਪ੍ਰੈਡ ਕਹਿ ਸਕਦੇ ਹੋ ਬੈਂਕ ਦਾ ਲਾਭ ਕਹਿ ਸਕਦੇ ਹੋ ਬੈਂਕ ਦਾ ਮੁਨਾਫਾ ਜਿਹੜਾ ਹੈ ਉਹ ਕਹਿ ਸਕਦੇ ਹੋ ਤਾਂ ਜਿਹੜੇ ਵਪਾਰਕ ਬੈਂਕ ਨੇ ਉਹਨਾਂ ਦਾ ਕੰਮ ਕੀ ਹੈ ਮੁਨਾਫਾ ਕਮਾਉਣਾ ਇਹ ਮੁਨਾਫਾ ਕਿਵੇਂ ਕਮਾਉਂਦੇ ਨੇ ਲੋਕਾਂ ਕੋਲ ਪੈਸਾ ਆਪਦੇ ਕੋਲ ਜਮ੍ਹਾਂ ਕਰ ਲੈਂਦੇ ਨੇ ਉਹ ਪੈਸਾ ਅੱਗੇ ਉਧਾਰ ਫੜਾ ਦਿੰਦੇ ਨੇ ਜਿਨ੍ਹਾਂ ਲੋਕਾਂ ਨੂੰ ਵਿਆਜ ਦੇਣਾ ਹੁੰਦਾ ਹੈ ਜਿਹਨੂੰ ਉਧਾਰ ਫੜਾਇਆ ਉਸ ਤੋਂ ਜ਼ਿਆਦਾ ਪੈਸੇ ਲੈ ਲੈਂਦੇ ਨੇ ਵਿਚਕਾਰ ਆਪਦਾ ਮੁਨਾਫਾ ਕੱਢ ਲੈਂਦੇ ਨੇ ਤਾਂ ਇਹਨਾਂ ਦਾ ਮੇਨ ਕੰਮ ਜਿਹੜਾ ਹੈ ਉਹ ਮੁਨਾਫਾ ਕਮਾਉਣਾ ਹੋਇਆ ਕਰਦਾ ਹੈ ਠੀਕ ਹੋ ਗਿਆ ਹੁਣ ਇਹ ਜਿਹੜੇ ਵਪਾਰਕ ਬੈਂਕ ਨੇ ਇਹਨਾਂ ਨੂੰ ਮੁਨਾਫਾ ਹੋਇਆ ਕਿਵੇਂ
दो काम करने पे। पहला की करना पिया भी जिहड़े लोकी इन्हां कोल पैसा उधार लैण वास्ते आए सी हुण उन्हां नूं उधार देना है पर उन्हें से की करना पेगा पहला लोकां कोलों पैसा लेना पेगा यानी कि दो काम करके जिहड़ा है वो लाभ कमांदे ने पहला लोकां कोलों पैसा लैंदे ने नंबर दो लोकां नूं पैसा उधार दिंदे ने यानी कि जदों आपां ये व्यापारक बैंक जिहड़े ने इन्हां दे कम्मां दी गल करदे आ तां व्यापारक बैंक दे दो मेन कम्म जिहड़े ने ओह हैगे ने जिन्हों आपां इन्हां दे प्राथमिक कम्म वी जिहड़ा है ओह कह सकदे आ मेन दो कम्म किहड़े ने ओह है पहला कम्म है कि लोकां दे जमा नूं स्वीकार करना मतलब जिहड़े लोकी बैंकां दे विच पैसे जमा कराण आए ने उन्हां सारे लोकां दे पैसे नूं आपणे कोल जिहड़ा है ओह जमा कर लेना इन्हां दा पहला मेन कम्म जिहड़ा है ओह है हुण इन्हां ने की करना है बैंक वालिया ने लोगों को कहना है कि आओ साढ़े को जे तुहाडे कोल पैसे फालतू है तो आके साढ़े बैंक के आके पैसे जड़े ने वो जमा कराओ ठीक हो गया हूँ लोकी तो भात मानते होंगे ने उन्होंने को आदि अलग अलग हिसाब किताब होंगे ने बैंक कहता है देखो जी असी तुहाडे कोल पैसा लेना है ताकि अगे उधार दे सकीए ठीक है तुसी जिवें चाहो जिवें तुहाडी मर्जी है जिवें तुहानूं चंगा लगता है तुसी ओवें सानू पैसे जमा करा दो यानी अगर कोई बंदा कहता है अपने किसी भी व्यापारक बैंक नूं जिवें स्टेट बैंक ऑफ इंडिया हो गया या पटियाला बैंक या अपने पंजाब नैशनल बैंक या एक्सिस बैंक या HDFC बैंक या ICICI बैंक या कैनरा बैंक जो भी तुम बैंक सोच सकते हो अगर कोई बंदा इन्हां बैंकां नूं कहता है कि देखो जी मैं तुहाडे कोल पैसे जमा कराना चाहना पर मेरे कोल ना इकट्ठे पैसे नहीं है देने वास्ते मैं तो थोड़े थोड़े करके दे सकता वो कहते कोई गल तू थोड़े थोड़े करके दे दे एक बंदा कहता है कि नहीं मैं तो इकट्ठे दे सकता वो कहते तू इकट्ठे दे दे एक कहता है कि मैं ना महीने महीने बाद दे सकता वो कहते चल कोई नहीं तू महीने महीने बाद दे दे मतलब जो बंदा जिवें पैसे जमा कराना चाहेगा ये उवें ही उनके कोल पैसे जड़े ने वो लेंगे मतलब इन्हां ने की किया होया है आपां नूं ये सहूलत दित्ती हुई है भी आपां आदि मर्जी के मुताबिक बैंकां दे विच कई तरह के खाते जड़े ने वो खुलवा सकते हैं ते उन्हां सारे खात्यां च आदे हिसाब नाल पैसे जड़े ने वो जमा करवा सकते हैं ठीक है तो आप अज वो सारे खात्यां दी जिहड़ी है वो गल करांगे जिहड़े कि बैंकां दे विच आपां जाके खुलवांदे आ हुण देखो अगर मैं तुहाडी गल करां हुण तुसीं बैंक दे विच आपदा खाता खुलवाया होएगा तुहाडे स्कूल वाले ने तुहानूं क्या होगा भी आपदा खाता नंबर लैके आओ कानूं वजीफा आएगा तो तुहाडे सीधे खाते दे विच जाएगा तो तुसीं सारे ने आपदा खाता खुलवाया बैंक दे विच ठीक है पर वो जिहड़ा तुसीं खाता खुलवाया हुण घरे जाके जदों मैं तुहानूं ये सारे खात्यां दी लिस्ट बनवा देवांगा ਤੁਸੀਂ ਜਾ ਕੇ ਖੁਦ ਆਪਣੇ ਬੈਂਕ ਦੀ ਪਾਸਬੁੱਕ ਚੈੱਕ ਕਰਨੀ ਹੈ ਉਹਦੇ ਉੱਪਰ ਵੇਖਣਾ ਹੈ ਕਿ ਬੈਂਕ ਨੇ ਜੋ ਤੁਹਾਡਾ ਖਾਤਾ ਖੋਲਿਆ ਉਹ ਕਿਹੜਾ ਹੈ ਇਹਨਾਂ ਸਾਰਿਆਂ ਦੇ ਵਿੱਚੋਂ ਤਾਂ ਹੁਣ ਇਹ ਤੁਹਾਡੇ ਵਾਸਤੇ ਜਿਹੜਾ ਹੈ ਉਹ ਹੋਮਵਰਕ ਹੈ ਤਾਂ ਬੈਂਕ ਜਿਹੜਾ ਹੈ ਉਹ ਕੀ ਕਰਦਾ ਹੈ ਉਹ ਟੋਟਲ 5 ਤਰ੍ਹਾਂ ਦੇ ਖਾਤੇ ਜਿਹੜੇ ਨੇ ਉਹ ਖੋਲਦਾ ਹੈ ਹੁਣ ਇਹਨਾਂ 5 ਦੇ ਵਿੱਚੋਂ ਤੁਹਾਡਾ ਬੈਂਕ ਖਾਤਾ ਕਿਹੜਾ ਹੈ ਇਹ ਹੁਣ ਤੁਹਾਨੂੰ ਖੁਦ ਨੂੰ ਪਤਾ ਹੈ ਤੁਸੀਂ ਆਪਣੀ ਪਾਸਬੁੱਕ ਜਿਹੜੀ ਹੈ ਉਹ ਘਰੇ ਜਾ ਕੇ ਆਪ ਚੈੱਕ ਕਰੋਗੇ ਵੀ ਸਾਡਾ ਬੈਂਕ ਖਾਤਾ ਇਹਨਾਂ ਵਿੱਚੋਂ ਕਿਹੜਾ ਠੀਕ ਹੈ ਤੇ ਅਸੀਂ ਹੋਰ ਕਿਹੜਾ ਖੁਲਵਾ ਸਕਦੇ ਸੀ ਉਹ ਵੀ ਤੁਸੀਂ ਸੋਚਣਾ ਹੈ ਠੀਕ ਹੈ ਤਾਂ ਹੁਣ 5 ਤਰ੍ਹਾਂ ਦੇ ਜਿਹੜੇ ਬੈਂਕ ਖਾਤੇ ਖੁੱਲਦੇ ਨੇ ਉਹ ਕਿਹੜੇ ਨੇ ਜਿਹਦੇ ਚੋਂ ਪਹਿਲਾ ਜਿਹੜਾ ਖਾਤਾ ਹੈ ਉਹਨੂੰ ਆਪਾਂ ਕਹਿੰਦੇ ਹਾਂ ਸਾਵਧੀ ਜਮਾ ਖਾਤਾ ਠੀਕ ਹੈ ਸਾਵਧੀ ਜਮਾ ਖਾਤਾ ਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ ਫਿਕਸਡ ਡਿਪੋਜ਼ਿਟ ਅਕਾਊਂਟ ਠੀਕ ਹੈ ਫਿਕਸਡ ਡਿਪੋਜ਼ਿਟ ਅਕਾਊਂਟ ਹੁਣ ਇਹ ਕਿਹੜਾ ਖਾਤਾ ਹੁੰਦਾ ਹੈ ਇੱਕ ਨਾ ਅਜਿਹਾ ਖਾਤਾ ਹੁੰਦਾ ਹੈ ਜਿਹਦੇ ਵਿੱਚ ਨਾਮ ਤੋਂ ਗੱਲ ਕਲੀਅਰ ਕਰੋ ਫਿਕਸਡ ਡਿਪੋਜ਼ਿਟ ਅਕਾਊਂਟ ਹੈ ਅਕਾਊਂਟ ਮਤਲਬ ਖਾਤਾ ਡਿਪੋਜ਼ਿਟ ਮਤਲਬ ਜਮਾ ਕਰਨਾ ਫਿਕਸਡ ਮਤਲਬ ਫਿਕਸ ਟਾਈਮ ਵਾਸਤੇ ਇੱਕ ਨਿਸ਼ਚਿਤ ਸਮੇਂ ਵਾਸਤੇ ਯਾਨੀ ਇਹਨੂੰ ਆਪਾਂ ਸ਼ਾਰਟ ਫਾਰਮ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ FD ਵੀ ਜਿਹੜਾ ਹੈ ਉਹ ਕਹਿ ਦਿੰਦੇ ਆ ਆਮ ਤੌਰ ਤੇ ਬੜੇ ਸਾਰੇ ਲੋਕ ਜਿਹੜੇ ਨੇ ਉਹ ਬੈਂਕ ਦੇ ਵਿੱਚ ਜਾ ਕੇ FD ਕਰਾਉਂਦੇ ਨੇ ਹੁਣ FD ਦੇ ਵਿੱਚ ਕੀ ਹੁੰਦਾ ਹੈ ਮੰਨ ਲਓ ਮੈਂ ਕਹਾਂ ਕਿ ਮੈਂ ਬੈਂਕ ਦੇ ਵਿੱਚ 1 ਲੱਖ ਰੁਪਏ ਦੀ FD ਕਰਾਈ
मतलब मैं बैंक के विच फिक्स्ड डिपॉजिट अकाउंट यानी कि सावधि जमा खाता खुलवाया किन्ने रुपए का 1 लाख रुपए का ठीक है ਤਾਂ ਜਦੋਂ ਮੈਂ ਇਹ ਜਾ ਕੇ ਖਾਤਾ ਖੁਲਵਾਵਾਂਗਾ ਉਹਦੇ ਵਿੱਚ 1 ਲੱਖ ਰੁਪਏ ਮੈਂ ਜਮ੍ਹਾਂ ਕਰਵਾਵਾਂਗਾ ਬੈਂਕ ਕਹੇਗਾ ਵੀ ਜੋ ਤੁਸੀਂ ਪੈਸੇ ਜਮ੍ਹਾਂ ਕਰਾ ਰਹੇ ਹੋ ਨਾ ਇਹ ਇੱਕ ਫਿਕਸਡ ਯਾਨੀ ਕਿ ਫਿਕਸ ਟਾਈਮ ਵਾਸਤੇ ਹੈਗੇ ਨੇ ਤਾਂ ਤੁਹਾਨੂੰ ਬੋਲੋ ਕਿੰਨੇ ਟਾਈਮ ਵਾਸਤੇ ਜਮ੍ਹਾਂ ਕਰਾਉਂਦੇ ਹੋ ਮੈਂ ਕਹਿੰਦਾ ਜੀ ਮੈਂ ਤਾਂ ਨਾ 5 ਸਾਲ ਵਾਸਤੇ ਪੈਸੇ ਜਮ੍ਹਾਂ ਕਰਾਉਣ ਲੱਗਿਆ ਤਾਂ ਬੈਂਕ ਕਹੇਗਾ ਸੋਚ ਲੈ 5 ਸਾਲ ਵਾਸਤੇ 1 ਲੱਖ ਰੁਪਿਆ ਦੇਣ ਲੱਗਿਆ 5 ਸਾਲ ਤੋਂ ਪਹਿਲਾਂ ਪੈਸੇ ਵਾਪਸ ਨਹੀਂ ਦੇਵਾਂਗੇ ਤਾਂ ਇਹ ਅਜਿਹਾ ਖਾਤਾ ਹੁੰਦਾ ਹੈ ਜਿੰਦੇ ਵਿੱਚ ਇੱਕ ਫਿਕਸ ਟਾਈਮ ਵਾਸਤੇ ਜਿਹੜੀ ਤੁਹਾਡੀ ਰਕਮ ਹੈ ਉਹ ਜਮ੍ਹਾਂ ਹੋ ਜਾਂਦੀ ਹੈ ਠੀਕ ਹੈ ਜਿੰਨੇ ਟਾਈਮ ਵਾਸਤੇ ਤੁਸੀਂ ਕਹੋ ਤੁਸੀਂ ਭਾਵੇਂ ਘੱਟ ਤੋਂ ਘੱਟ ਜਿਹੜੀ ਐਫਡੀ ਹੈ ਨਾ ਘੱਟ ਤੋਂ ਘੱਟ ਉਹ ਹੁੰਦੀ ਹੈ 1 ਹਫ਼ਤੇ ਦੀ 7 ਦਿਨਾਂ ਦੀ ਐਫਡੀ ਜਿਹੜੀ ਹੈ ਉਹ ਹੁੰਦੀ ਹੈ ਉਸ ਤੋਂ ਉੱਪਰ ਤੁਹਾਡੀ ਮਰਜ਼ੀ ਹੈ ਤੁਸੀਂ ਜਿੰਨੀ ਮਰਜ਼ੀ ਕਢਾ ਸਕਦੇ ਹੋ ਇਹ ਵੀ ਨਹੀਂ ਹੈਗਾ ਵੀ ਤੁਸੀਂ 1 ਹਫ਼ਤੇ ਤੋਂ ਬਾਅਦ 1 ਮਹੀਨਾ 2 ਮਹੀਨੇ 6 ਮਹੀਨੇ ਸਾਲ ਨਾ ਐਸਾ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਤੁਸੀਂ ਜਿੰਨੇ ਮਰਜ਼ੀ ਦਿਨ ਵਾਸਤੇ ਜਿਹੜਾ ਹੈ ਉਹ ਆਪਦੀ ਐਫਡੀ ਜਿਹੜੀ ਹੈ ਉਹ ਖੁਲਵਾ ਸਕਦੇ ਹੋ ਤਾਂ ਉਹਦੇ ਤੁਹਾਡੇ ਪੈਸੇ ਜਿਹੜੇ ਨੇ ਇੱਕ ਫਿਕਸ ਟਾਈਮ ਵਾਸਤੇ ਜਿਹੜਾ ਹੈ ਉਹ ਜਮ੍ਹਾਂ ਹੋ ਜਾਣਗੇ ਉਸ ਤੋਂ ਪਹਿਲਾਂ ਵਾਪਸ ਤੁਹਾਨੂੰ ਨਹੀਂ ਮਿਲਣਗੇ ਹਾਂ ਆਪਾਂ ਥੋੜਾ ਇਹਨੇ ਸਾਡੇ ਹੋਰ ਐਡ ਕਰਾਂਗੇ ਫਿਲਹਾਲ ਇੰਨਾ ਸਮਝੋ ਵੀ ਇੱਕ ਵਾਰੀ ਜੇ ਤੁਸੀਂ 5 ਸਾਲ ਵਾਸਤੇ ਪੈਸੇ ਬੈਂਕ ਨੂੰ ਦੇਤੇ ਬੈਂਕ ਕਹੇਗਾ 5 ਸਾਲ ਵਾਸਤੇ ਪੈਸੇ ਭੁੱਲ ਜਾਓ ਹੁਣ ਪੈਸੇ ਕੋਈ ਨਹੀਂ ਮਿਲਦੇ ਠੀਕ ਹੋ ਗਿਆ ਬੈਂਕ ਕਹਿੰਦਾ ਹੈ ਇਹਦੇ ਤੇ ਮੰਨ ਲਓ ਤੁਹਾਨੂੰ ਅਸੀਂ ਵਿਆਜ ਦਿੰਦੇ ਹਾਂ 10% ਮਤਲਬ ਜਿੰਨੇ ਪੈਸੇ ਤੁਸੀਂ ਜਮ੍ਹਾਂ ਕਰਾ ਕੇ ਜਾ ਰਹੇ ਹੋ 5 ਸਾਲ ਬਾਅਦ 10% ਸਾਲਾਨਾ ਦੇ ਹਿਸਾਬ ਨਾਲ ਤੁਹਾਨੂੰ ਅਸੀਂ ਇਹਦੇ ਤੇ ਵਿਆਜ ਜਿਹੜੀ ਹੈ ਉਹ ਦਿਆਂਗੇ ਠੀਕ ਹੋ ਗਿਆ ਹਰ ਪਾਰ ਦੇ ਵਿੱਚ ਹੋਰ ਚੇਂਜਸ ਕਰ ਰਹੇ ਇਸੇ ਦਾ ਧਿਆਨ ਰੱਖਣਾ ਹੁਣ ਕੀ ਹੋਏਗਾ ਜਿਹੜੇ ਫਿਕਸਡ ਡਿਪੋਜ਼ਿਟ ਅਕਾਊਂਟ ਹੈ ਯਾਨੀ ਕਿ ਐਫਡੀ ਹੈ ਉਹਦੇ ਤੇ ਵਿਆਜ ਸਭ ਤੋਂ ਜ਼ਿਆਦਾ ਮਿਲਦਾ ਹੈ ਕਿਉਂ ਮਿਲਦਾ ਹੈ ਦੇਖੋ ਅਗਰ ਇੱਕ ਬੰਦਾ ਬੈਂਕ ਦੇ ਵਿੱਚ ਗਿਆ ਆਦੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਕਰਾਇਆ ਹੈ ਠੀਕ ਹੈ ਜਿਵੇਂ ਮੰਨ ਲਓ ਮੈਂ ਆਦੇ ਖਾਤੇ ਪੈਸੇ ਜਮ੍ਹਾਂ ਕਰਾਇਆ ਏਟੀਐਮ ਕਾਰਡ ਮੇਰੇ ਕੋਲ ਹੈ ਅਗਲੇ ਦਿਨ ਮੈਨੂੰ ਲੋੜ ਪੈ ਗਈ ਮੈਂ ਕੀ ਕੀਤਾ ਏਟੀਐਮ ਕਾਰਡ ਪਾਇਆ ਪੈਸੇ ਕਢਾਏ ਤੇ ਲੈ ਆਇਆ ਮਤਲਬ ਬੈਂਕ ਕਹਿੰਦਾ ਵੀ ਤੂੰ ਪੈਸੇ ਜਮ੍ਹਾਂ ਕਰਾ ਗਿਆ ਠੀਕ ਹੈ ਤੈਨੂੰ ਅਸੀਂ ਉਸ ਜਮ੍ਹਾਂ ਤੇ ਕੀ ਕਰਨਾ ਹੈ ਵਿਆਜ ਦੇਣੀ ਹੈ ਹੁਣ ਅਸੀਂ ਤੈਨੂੰ ਵਿਆਜ ਕਿੱਥੋਂ ਦੇਈਏ ਅਗਰ ਤੇਰੇ ਪੈਸੇ ਅਗਰ ਅੱਗੇ ਕਿਸੇ ਨੂੰ ਅਸੀਂ ਉਧਾਰ ਦੇਵਾਂਗੇ ਉਹਦੇ ਕੋਲ ਵਿਆਜ ਕਮਾਵਾਂਗੇ ਤਾਂ ਤੈਨੂੰ ਵੀ ਵਿਆਜ ਦੇ ਦੇਵਾਂਗੇ ਤੂੰ ਇਹ ਤੇਰਾ ਪਤਾ ਨਹੀਂ ਹੈਗਾ ਵੀ ਅੱਜ ਜਮ੍ਹਾਂ ਕਰਾ ਜਾਏਗਾ ਕੱਲ੍ਹ ਤੂੰ ਕਢਾਉਣ ਨੂੰ ਆ ਜਾਏਗਾ ਮਤਲਬ ਇਹ ਤਾਂ ਚੱਲ ਅਸੀਂ ਮੰਨਦੇ ਹਾਂ ਵੀ ਜਿੰਨੇ ਪੈਸੇ ਤੂੰ ਜਮ੍ਹਾਂ ਕਰਾਏਗਾ ਸਾਰੇ ਦੇ ਸਾਰੇ ਕਢਾਏਗਾ ਤਾਂ ਨਹੀਂ ਪਰ ਫਿਰ ਵੀ ਕੁਝ ਤਾਂ ਤੂੰ ਲੈ ਕੇ ਜਾਏਗਾ ਨਾ ਮਤਲਬ ਤੇਰੇ ਸਾਰੇ ਪੈਸੇ ਅੱਗੇ ਅਸੀਂ ਉਧਾਰ ਨਹੀਂ ਦੇ ਸਕਦੇ ਕੁਝ ਮਤਲਬ ਜੁੱਤ ਤੇਰੇ ਵਾਸਤੇ ਸਾਨੂੰ ਰੱਖਣੇ ਪੈਣਗੇ ਵੀ ਜੇ ਕੱਲ ਨੂੰ ਤੂੰ ਆ ਗਿਆ ਪੈਸੇ ਲੈਣ ਵਾਸਤੇ ਤਾਂ ਤੈਨੂੰ ਦੇਣੇ ਵੀ ਤਾਂ ਪੈਣੇ ਹੈ ਤਾਂ ਹੁਣ ਬੈਂਕ ਤੁਹਾਡੇ ਸਾਰੇ ਪੈਸੇ ਅੱਗੇ ਉਧਾਰ ਨਹੀਂ ਦੇ ਸਕਦਾ ਠੀਕ ਹੈ ਉਹ ਕਹਿੰਦਾ ਦੇਖੋ ਜੀ ਤੁਹਾਡੇ ਥੋੜੇ ਬਹੁਤੇ ਪੈਸੇ ਅੱਗੇ ਅਸੀਂ ਉਧਾਰ ਦਿੱਤੇ ਨੇ ਉਹਦੇ ਤੋਂ ਸਾਨੂੰ ਥੋੜੀ ਬਹੁਤੀ ਵਿਆਜ ਮਿਲੀ ਹੈ ਤਾਂ ਫਿਰ ਤੁਹਾਨੂੰ ਵਿਆਜ ਦੇਵਾਂਗੇ ਵੀ ਥੋੜੀ ਉਹ ਕਿਹੜਾ ਖਾਤਾ ਹੈ ਆਪਾਂ ਹੁਣੇ ਗੱਲ ਕਰਦੇ ਹਾਂ ਪਰ ਇਹ ਜਿਹੜਾ ਖਾਤਾ ਹੈ ਬੈਂਕ ਨੂੰ ਪਤਾ ਹੈ ਵੀ ਲੈ ਵੀ ਬੰਦਾ 5 ਸਾਲ ਵਾਸਤੇ ਪੈਸੇ ਜਮ੍ਹਾਂ ਕਰਾ ਗਿਆ ਹੁਣ 5 ਸਾਲ ਤਾਂ ਇਹਨੇ ਆਣਾ ਹੋਣੀ ਪਹਿਲ ਹੈ ਯਾਨੀ ਬੈਂਕ ਕੀ ਕਰ ਸਕਦਾ ਹੈ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਉਹ ਕੀ ਕਰ ਸਕਦਾ ਅੱਗੇ ਉਧਾਰ ਦੇ ਸਕਦਾ ਹੈ ਕਿਉਂਕਿ ਇਸ ਖਾਤੇ ਚੋਂ ਪੈਸੇ ਨਿਕਲਣੇ ਤਾਂ ਹੈ ਨਹੀਂ ਇੱਕ ਵਾਰੀ ਗਏ ਤਾਂ ਗਏ ਠੀਕ ਹੈ ਤਾਂ ਬੈਂਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਉਹ ਅੱਗੇ ਉਧਾਰ ਕਰਾ ਸਕਦਾ ਹੈ ਉੱਥੋਂ ਕੀ ਹੋਏਗਾ ਹੁਣ ਉਹਨੂੰ ਪੂਰੇ ਦੇ ਪੂਰੇ ਪੈਸੇ ਤੇ ਵਿਆਜ ਮਿਲੇਗਾ ਯਾਨੀ ਜੇ ਅਗਰ ਤੁਸੀਂ ਵਿੱਚੋਂ ਨਿਕਲਵਾ ਸਕਦੇ ਹੁੰਦੇ ਤਾਂ ਬੈਂਕ ਤੁਹਾਡੇ ਸਾਰੇ ਪੈਸੇ ਅੱਗੇ ਨਹੀਂ ਫੜਾ ਸਕਦਾ ਸੀ ਉਹਦੇ ਉਹ ਥੋੜੇ ਬਹੁਤੇ ਪੈਸੇ ਦਿੰਦਾ ਜੇ ਥੋੜੇ ਬਹੁਤੇ ਦਿੰਦਾ ਤਾਂ ਵਿਆਜ ਵੀ ਥੋੜੇ ਬਹੁਤੇ ਤੇ ਮਿਲਦਾ ਜੇ ਥੋੜਾ ਵਿਆਜ ਮਿਲਦਾ ਤਾਂ ਥੋੜਾ ਦਿੰਦਾ ਹੁਣ ਬੈਂਕ ਨੂੰ ਪਤਾ ਹੈ 5 ਸਾਲ ਤੋਂ ਪਹਿਲਾਂ ਤਾਂ ਆਣਾ ਕੋਈ ਉਹ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜਾ ਉਹ ਅਗਲੇ ਬੰਦੇ ਨੂੰ ਉਧਾਰ ਦੇ ਦੂਗਾ ਵੀ ਲੈ ਵੀ ਤੂੰ ਆਈ ਕਰ ਤੂੰ 4.5 ਸਾਲ ਵਾਸਤੇ ਜਾਂ 4.5 ਸਾਲ ਵਾਸਤੇ ਤੂੰ ਲੈ ਜਾ ਇਹ ਬੰਦਾ ਸਾਨੂੰ 5 ਸਾਲ ਵਾਸਤੇ ਪੈਸੇ ਦੇ ਗਿਆ 5 ਸਾਲ ਬਾਅਦ ਆਣਾ ਇਹਨੇ ਉਸ ਤੋਂ ਪਹਿਲਾਂ ਤਾਂ ਆਣਾ ਕੋਈ ਚੱਲ ਤੂੰ ਸਾਰੇ ਸਾਰੇ ਪੈਸੇ ਲੈ ਜਾਂਦੇ ਤਾਂ ਬੈਂਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਉਹ ਕੀ ਕਰੇਗਾ ਅੱਗੇ ਉਧਾਰ ਦੇ ਦੇਗਾ ਯਾਨੀ ਤੁਹਾਡੇ ਸਾਰੇ ਦੇ ਸਾਰੇ ਪੈਸੇ ਤੇ ਵਿਆਜ ਕਮਾਏਗਾ ਜੇ ਜ਼ਿਆਦਾ ਵਿਆਜ ਕਮਾਏਗਾ ਤਾਂ ਤੁਹਾਨੂੰ ਜ਼ਿਆਦਾ ਵਿਆਜ ਦੇਵੇਗਾ ਵੀ ਠੀਕ ਹੋ ਗਿਆ ਇਹ ਹੁੰਦਾ ਹੈ ਆਪਣਾ ਸਾਵਧੀ ਜਮ੍ਹਾਂ ਖਾਤਾ ਤੇ ਫਿਕਸਡ ਡਿਪੋਜ਼ਿਟ ਅਕਾਊਂਟ ਇਹ ਜੋ ਮੈਂ ਤੁਹਾਨੂੰ ਸਮਝਾਇਆ ਇਹ ਸ਼ੁਰੂਆਤ ਦੇ ਵਿੱਚ ਹੁੰਦਾ ਸੀ ਠੀਕ ਹੈ ਫਿਰ ਕੀ ਹੋਇਆ ਥੋੜੇ ਚੇਂਜਸ ਹੋਏ ਪਹਿਲਾਂ ਤਾਂ ਇਹ ਹੁੰਦਾ ਸੀ ਵੀ 5 ਸਾਲ ਦੇ ਪੈਸੇ ਜਮ੍ਹਾਂ ਕਰਾਏ ਤਾਂ 5 ਸਾਲ ਤੋਂ ਬਾਅਦ ਮਿਲਣੇ ਨੇ ਭੁੱਲ ਜਾਓ ਵਾਪਸ ਮਿਲਣੇ ਹੀ ਨਹੀਂ ਹੈਗੇ
फिर भी होया थोड़े बहुत रूल्स जिहड़े ने ओह चेंज होए। हुण उहदे च ही होया भी अगर तुसीं मान लो 5 साल वास्ते बैंक च पैसे जमा कराते, ठीक है, पहला तो तुहानूं मिलने ही नहीं सी 5 साल तो पहला। हुण की होया, हुण मान लो तुहानूं 3 साल बाद पैसे दी लोड़ पै गई, तां तुसीं गए बैंक कोल 3 साल बाद। बैंक कहिंदा है, देख भई तू पैसे जमा करा के गया सी 5 साल वास्ते, तू तो आ गया 3 साल बाद वापस, तेरे पैसे तो अगे 5 साल से फड़ाए हुए ने, सानू पता थोड़ी सी तू आ जाना है, तां तेरे पैसे तो अगे से फड़ा चुके हैं, हुण साडे कोल तां है नहीं देण वास्ते, पर तू आ गया है तैनू देने भी ने पैसे। फिर असी की करदे आ, कोई गल नहीं तेरे वास्ते असी किसे होर कोलों उधार लैने आ, ठीक है। तां हुण जे असी किसे होर कोलों उधार लै के तैनू पैसे देवांगे तां सानू अगे ब्याज भरनी पवेगी, तैनू पैसे असीं दे तां दिंदे आ पर तेरे ते लगेगा जुर्माना, यानी तैनू लगेगी कटौती, मतलब जिन्नी ब्याज तेरी बनती है ओनी नहीं देंगे, थोड़ी जी कट के देंगे, क्यों, क्योंकि हुण तू सानू मजबूर कीता है अगे ब्याज लैण ते, ठीक है जी। तां हुण की होएगा, रूल चेंज होए, उहदे मुताबिक की होया भी अगर आपां इस खाते चो पैसे निकलवाना चाहिए आपां निकलवा सकते हां, ठीक है, पर उहदे ते की होएगा, जिन्नी अपनी ब्याज बंदी होएगी आपां नूं उन्नी ब्याज नहीं मिलेगी, बैंक उहदे ते की करेगा कटौती मारेगा, आधा विचों जुर्माना जिहड़ा तुहाडे ते लाएगा भी तुसीं पहला आ गए हुण तुहाडे ते जुर्माना लगन लग्गिआ, ठीक हो गया। इह नंबर 2 ते आया। अगर आपां अज दी गल करिए, रूल फिर चेंज हो गए, अज दी तरीक दे विच जिहड़े इह सावधि जमा या फिक्स्ड डिपॉजिट अकाउंट है, इह तुसीं जदों मर्जी जाके आधे पैसे जिहड़े है ओह कढ़ा सकदे हो। मतलब अगर तुसीं सपोज करो कि 5 साल वास्ते पैसे जिहड़े ने ओह जमा कराते, ठीक है, बैंक कहिंदा कि अगर तू 5 साल वास्ते पैसे दे के गया तां तैनूं असीं 10% ब्याज जिहड़ी है ओह देनी है। ਤੁਹਾਨੂੰ ਲੋੜ ਪੈ ਗਈ 3 ਸਾਲ ਪੈਸੇ ਦੀ, ਤੁਸੀਂ 3 ਸਾਲ ਪਹੁੰਚ ਗਏ ਪੈਸੇ ਲੈਣ ਵਾਸਤੇ, ਬੈਂਕ ਕਹਿੰਦਾ ਦੇਖੋ ਜੀ ਜਿਹੜੀ ਆਪਣੀ ਗੱਲ ਹੋਈ ਸੀ ਨਾ ਉਹ ਹੋਈ ਸੀ 10% ਵਿਆਜ ਦੀ 5 ਸਾਲ ਵਾਸਤੇ, ਵੀ ਜੇਕਰ ਤੁਸੀਂ ਸਾਨੂੰ 5 ਸਾਲ ਵਾਸਤੇ ਪੈਸਾ ਦਿਓਗੇ ਤਾਂ 10% ਵਿਆਜ ਦਿਆਂਗੇ, ਅਗਰ ਤੂੰ ਸਾਨੂੰ 3 ਸਾਲ ਵਾਸਤੇ ਪੈਸੇ ਦਿੱਤੇ ਹੁੰਦੇ ਤਾਂ ਉਹਦੀ ਵਿਆਜ ਦਾ 7% ਹੈ, ਠੀਕ ਹੈ। ਅਸੀਂ ਕਰਦੇ ਹਾਂ, ਤੁਹਾਨੂੰ ਪੈਸੇ ਦੀ ਲੋੜ ਪੈ ਗਈ ਹੈ, ਕੋਈ ਚੱਕਰ ਨਹੀਂ। ਦੇਖੋ ਅਗਰ ਤੁਸੀਂ ਇਹ ਸਮਝੋ ਕਿ ਤੁਸੀਂ ਨਾ ਹੁਣ 10 ਸਾਲ ਜਿਹੜੇ ਆਪਣੇ ਪੈਸੇ ਜਮ੍ਹਾਂ ਕਰਾਏ ਹੈ ਨਾ ਉਹ 5 ਸਾਲ ਵਾਸਤੇ ਨਹੀਂ ਕਰਾਏ, ਇਹਦਾ ਮਤਲਬ ਤੁਸੀਂ ਸਾਡੇ ਕੋਲ 3 ਸਾਲ ਵਾਸਤੇ ਪੈਸੇ ਜਮ੍ਹਾਂ ਕਰਾਏ ਨਾ, ਕਿਉਂਕਿ ਜੇ 5 ਸਾਲ ਵਾਸਤੇ ਕਰਾਏ ਹੁੰਦੇ ਤਾਂ ਤੁਹਾਨੂੰ 10% ਵਿਆਜ ਦਿੰਦੇ, ਤੁਸੀਂ 3 ਸਾਲ ਆ ਗਏ, ਇਹਦਾ ਮਤਲਬ ਤੁਹਾਡਾ ਪੈਸਾ ਬੈਂਕ ਦੇ ਕੋਲ 3 ਸਾਲ ਵਾਸਤੇ ਰਿਹਾ, 3 ਸਾਲ ਦੀ ਵਿਆਜ ਜਿਹੜੀ ਹੈ ਉਹ 7% ਹੈਗੀ ਹੈ, ਨਹੀਂ ਕਰੋ 7% ਦੇ ਹਿਸਾਬ ਨਾਲ ਸਾਡੇ ਕੋਲ ਵਿਆਜ ਲੈ ਲਓ। ਬੰਦਾ ਕਹੇਗਾ ਵੀ ਠੀਕ ਗੱਲ ਹੈ, ਅਗਰ ਮੈਂ 5 ਸਾਲ ਦੀ ਬਚਾਏ 3 ਸਾਲ ਦੇ ਵਾਸਤੇ ਪੈਸੇ ਜਮ੍ਹਾਂ ਕਰਾਏ ਹੁੰਦੇ ਤਾਂ ਮੈਨੂੰ 7% ਦੀ ਵਿਆਜ ਮਿਲਦੀ ਨਾ, ਤਾਂ ਬੈਂਕ ਮੈਨੂੰ 7% ਵਿਆਜ ਦੇ ਰਿਹਾ ਤਾਂ ਕੋਈ ਪ੍ਰੋਬਲਮ ਨਹੀਂ। ਮਤਲਬ ਪਹਿਲਾਂ ਕੀ ਹੋਇਆ, ਪੈਸੇ ਮਿਲਣਗੇ ਨਹੀਂ ਪਹਿਲੇ ਹਾਲਾਤ 'ਚ, ਦੂਜੇ 'ਚ ਕੀ ਹੋਇਆ, ਜਿਹੜੀ ਤੁਹਾਡੀ FD ਹੈ ਉਹਨੂੰ ਤੁਸੀਂ ਕਢਵਾ ਸਕਦੇ ਹੋ, ਪੈਸੇ ਨਿਕਲਵਾ ਸਕਦੇ ਹੋ, ਪਰ ਕੀ ਲੱਗੇਗਾ, ਜੁਰਮਾਨਾ ਲੱਗੇਗਾ। ਹੁਣ ਕੋਈ ਜੁਰਮਾਨਾ ਨਹੀਂ ਹੈਗਾ, ਤੁਸੀਂ 5 ਸਾਲ ਦੀ ਕਰਾਓ, 7 ਸਾਲ ਦੀ ਕਰਾਓ, 4 ਸਾਲ ਦੀ ਕਰਾਓ, 2 ਸਾਲ ਦੀ ਕਰਾਓ, ਜਦੋਂ ਮਰਜ਼ੀ ਚੱਲੋ ਲੈਣ ਵਾਸਤੇ, ਜਦੋਂ ਜਾਓਗੇ ਜਿੰਨੇ ਦਿਨ ਬਾਅਦ ਜਾਓਗੇ ਜੋ ਉਹਦੀ ਵਿਆਜ ਬੰਦੀ ਹੋਏਗੀ ਉਹ ਤੁਹਾਨੂੰ ਮਿਲ ਜਾਏਗੀ, ਯਾਨੀ ਹੁਣ ਤੁਹਾਨੂੰ ਜੁਰਮਾਨਾ ਵਗੈਰਾ ਜਿਹੜਾ ਹੈ ਉਹ ਕੀ ਹੋਏਗਾ, ਨਹੀਂ ਲੱਗੇਗਾ। ਤਾਂ ਇਹ ਪਹਿਲਾ ਖਾਤਾ ਸੀ ਜਿਹੜਾ ਕੀ ਹੁੰਦਾ ਹੈ, ਫਿਕਸਡ ਡਿਪੋਜ਼ਿਟ ਅਕਾਊਂਟ। ਇਹਦੇ 'ਚ ਕੀ ਹੁੰਦਾ ਹੈ ਵੀ ਪੈਸਾ ਇੱਕ ਮੁਸ਼ਤ ਜਮ੍ਹਾਂ ਹੁੰਦਾ ਹੈ, ਮਤਲਬ ਜੇ ਮੈਂ ਕਿਹਾ ਕਿ ਮੈਂ ਕੀ ਕੀਤਾ 5 ਲੱਖ ਰੁਪਏ ਦੀ FD ਕਰਾਤੀ, ਮਤਲਬ ਮੈਂ 5 ਲੱਖ ਰੁਪਇਆ ਬੈਂਕ ਨੂੰ ਇਕੱਠਾ ਦਿੱਤਾ ਵੀ ਲਓ ਜੀ 5 ਸਾਲ ਵਾਸਤੇ ਮੇਰਾ ਪੈਸਾ ਜਿਹੜਾ ਉਹ ਤੁਸੀਂ ਰੱਖ ਲਓ। ਤਾਂ ਬੈਂਕ ਨੇ ਕੀ ਕੀਤਾ, ਮੈਨੂੰ ਵਿਆਜ ਦੇਣੀ ਹੈ, ਉਹ 5 ਲੱਖ ਰੁਪਏ ਇਕੱਠੇ ਦੇ ਇਕੱਠੇ ਕੀ ਕੀਤਾ, ਚੱਕ ਕੇ ਅੱਗੇ ਉਹਨੇ ਕਰਜ਼ਾ ਦਿੱਤਾ, ਉੱਥੋਂ ਵਿਆਜ ਕਮਾ ਲਈ ਤਾਂ ਮੈਨੂੰ ਵਿਆਜ ਦੇ ਦਿੱਤੀ। ਤਾਂ ਫਿਕਸ ਡਿਪੋਜ਼ਿਟ 'ਚ ਕੀ ਹੁੰਦਾ ਹੈ, ਇੱਕ ਫਿਕਸ ਟਾਈਮ ਵਾਸਤੇ, ਇੱਕ ਨਿਸ਼ਚਿਤ ਟਾਈਮ ਵਾਸਤੇ ਇੱਕ ਮੁਸ਼ਤ ਰਕਮ ਜਿਹੜੀ ਹੈ ਉਹ ਕੀ ਹੁੰਦੀ ਹੈ, ਜਮ੍ਹਾਂ ਹੋ ਜਾਂਦੀ ਹੈ। ਤਾਂ ਕਿਉਂਕਿ ਬੈਂਕ ਤੁਹਾਨੂੰ ਇਹਦੇ 'ਤੇ ਜ਼ਿਆਦਾ ਵਿਆਜ ਦਿੰਦਾ ਹੈ, ਕਿਉਂ ਦਿੰਦਾ ਹੈ, ਕਿਉਂਕਿ ਬੈਂਕ ਨੂੰ ਜ਼ਿਆਦਾ ਵਿਆਜ ਮਿਲਦੀ ਵੀ ਹੈ। ਤਾਂ ਇਹ ਸੀ ਆਪਣਾ ਪਹਿਲਾ ਖਾਤਾ ਜਿਹੜਾ ਕਿ ਆਪਾਂ ਬੈਂਕ ਦੇ ਵਿੱਚ ਜਿਹੜਾ ਹੈ ਉਹ ਖੁਲਵਾ ਸਕਦੇ ਹਾਂ। ਜਿਹੜਾ ਦੂਸਰਾ ਖਾਤਾ ਆਪਾਂ ਬੈਂਕ 'ਚ ਖੁਲਵਾ ਸਕਦੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਆਵਰਤੀ ਜਮ੍ਹਾਂ ਖਾਤਾ। ਆਵਰਤੀ ਜਮ੍ਹਾਂ ਖਾਤਾ ਜਿਹੜਾ ਹੈ ਉਹਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ ਰਿਕਰਿੰਗ ਡਿਪੋਜ਼ਿਟ ਅਕਾਊਂਟ।
ठीक है, रिकरिंग डिपॉजिट अकाउंट शॉर्ट फॉर्म जन आप कहने आरडी, ठीक है। आप बैंक के एक और खाता खुलवा सकते हैं जिहड़ा कि है आवृत्ति जमा खाता रिकरिंग डिपॉजिट अकाउंट यानी कि आरडी। इहदे विच वी की हुंदा है जिहड़ी आरडी है ਉਹ ਇੱਕ ਨਿਸ਼ਚਿਤ ਸਮੇਂ ਵਾਸਤੇ ਖੁੱਲਦੀ ਹੈ। ਹੁਣ ਤੁਸੀਂ ਭਾਵੇਂ ਉਹ 6 ਮਹੀਨਿਆਂ ਸੇ ਖੁਲਵਾਓ, ਠੀਕ ਹੈ, ਮਿਨੀਮਮ ਤੋਂ ਮਿਨੀਮਮ ਘੱਟ ਤੋਂ ਘੱਟ 6 ਮਹੀਨੇ, ਇਸ ਤੋਂ ਘੱਟ, ਠੀਕ ਹੈ, 6 ਮਹੀਨੇ ਦੀ ਖੁਲਵਾਓ। ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨੇ ਮਰਜ਼ੀ ਟਾਈਮ ਸੇ ਖੁਲਵਾਓ, ਕੋਈ ਫਿਕਸ ਨਹੀਂ ਹੈਗਾ। ਆਮ ਤੌਰ ਤੇ ਕਿਤਾਬਾਂ 'ਚ ਲਿਖਿਆ ਹੋਇਆ ਹੈ ਕਿ ਲਓ ਜੀ ਇਹ ਜਿਹੜੀ ਹੈ ਇਹ 12 ਮਹੀਨੇ, 24 ਮਹੀਨੇ, 36 ਮਹੀਨੇ, 60 ਮਹੀਨੇ, ਯਾਨੀ ਕਿ 1 ਸਾਲ, 2 ਸਾਲ, 4 ਸਾਲ, 5 ਸਾਲ ਵਾਸਤੇ ਖੁੱਲਦੀ ਹੈ। ਇਸ ਤਰ੍ਹਾਂ ਨਹੀਂ ਹੈਗਾ, ਹੁਣ ਰੂਲ ਜਿਹੜੇ ਨੇ ਉਹ ਚੇਂਜ ਹੋ ਚੁੱਕੇ ਨੇ, ਠੀਕ ਹੈ। ਤੁਸੀਂ ਜਿੰਨੇ ਮਰਜ਼ੀ ਟਾਈਮ ਵਾਸਤੇ ਜਿਹੜੀ ਹੈ ਉਹ ਆਪਣਾ ਆਵਰਤੀ ਜਮ੍ਹਾਂ ਖਾਤਾ ਜਿਹੜਾ ਹੈ ਉਹ ਖੁੱਲਵਾ ਸਕਦੇ ਹੋ, ਠੀਕ ਹੈ। ਪਰ ਜਿੰਨੇ ਟਾਈਮ ਵਾਸਤੇ ਖੁੱਲਵਾਓਗੇ, ਮਤਲਬ ਅਗਰ ਕੋਈ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਣ ਫਿਰ ਤਾਂ ਤੁਸੀਂ ਇਹਦੇ ਚੋਂ ਪੈਸਾ ਨਿਕਲਵਾ ਸਕਦੇ ਹੋ, ਨਹੀਂ ਤਾਂ ਜਿੰਨੀ ਦੇਰ ਦਾ ਤੁਸੀਂ ਇਹ ਖਾਤਾ ਖੁਲਵਾਇਆ ਉਨੀ ਦੇਰ ਤੋਂ ਪਹਿਲਾਂ ਤੁਹਾਨੂੰ ਪੈਸਾ ਵਾਪਸ ਨਹੀਂ ਮਿਲੇਗਾ, ਠੀਕ ਹੈ। ਕੁਝ ਬਹੁਤ ਹੀ ਖਰਾਬ ਹਾਲਾਤ ਹੋ ਜਾਣ ਫਿਰ ਮਿਲੇਗਾ, ਅਗਰ ਤੁਹਾਨੂੰ ਮਤਲਬ ਤੁਹਾਡੇ ਵਾਸਤੇ ਕੋਈ ਹੋਰ ਕੋਈ ਆਪਸ਼ਨ ਹੀ ਨਾ ਬਚੀ ਹੋਵੇ ਫਿਰ ਤੁਸੀਂ ਇਹਦੇ ਚੋਂ ਪੈਸਾ ਜਿਹੜਾ ਹੈ ਉਹ ਨਿਕਲਵਾ ਸਕਦੇ ਹੋ। ਇਹਦੇ ਤੋਂ ਬਿਨਾਂ ਤੁਸੀਂ ਪੈਸਾ ਜਿਹੜਾ ਹੈ ਉਹ ਨਹੀਂ ਨਿਕਲਵਾ ਸਕਦੇ। ਐਗਜ਼ਾਮਪਲ ਲੈ ਲੈਂਦੇ ਹਾਂ, ਸਪੋਜ਼ ਕਰੋ ਕਿ ਮੈਂ ਕੀ ਕੀਤਾ, ਮੈਂ 12 ਮਹੀਨੇ ਵਾਸਤੇ ਕੀ ਕੀਤਾ, ਰਿਕਰਿੰਗ ਡਿਪੋਜ਼ਿਟ ਅਕਾਊਂਟ ਯਾਨੀ ਕਿ ਆਰਡੀ ਅਕਾਊਂਟ ਜਾਂ ਆਵਰਤੀ ਜਮ੍ਹਾਂ ਖਾਤਾ ਖੁੱਲਵਾਇਆ, ਠੀਕ ਹੋ ਗਿਆ। ਹੁਣ ਪੈਸੇ ਇਹਦੇ ਚੋਂ ਨਹੀਂ ਨਿਕਲ ਸਕਦੇ, ਪੈਸੇ ਇਹਦੇ ਚੋਂ ਨਹੀਂ ਨਿਕਲ ਸਕਦੇ, ਪਰ ਫਰਕ ਕੀ ਹੈ ਦੋਨਾਂ ਦੇ ਵਿੱਚ? ਫਰਕ ਇਹ ਹੈ ਕਿ ਜਿਹੜਾ ਆਪਣਾ ਫਿਕਸਡ ਡਿਪੋਜ਼ਿਟ ਅਕਾਊਂਟ ਯਾਨੀ ਕਿ ਐਫਡੀ ਸੀ, ਉਹਦੇ ਵਿੱਚ ਪੈਸੇ ਇੱਕੋ ਸਾਲ ਇਕੱਠੇ ਜਮ੍ਹਾਂ ਹੁੰਦੇ ਸੀ। ਜਿਵੇਂ ਕਹਿੰਦੇ 5 ਲੱਖ ਰੁਪਇਆ ਇਕੱਠਾ ਜਮ੍ਹਾਂ ਕਰਾਤਾ, ਇਹਦੇ ਚ ਐਵੇਂ ਨਹੀਂ ਹੋਏਗਾ। ਅਗਰ ਮੈਂ 12 ਮਹੀਨੇ ਦੀ ਆਰਡੀ ਖੁਲਵਾਈ ਹੈ ਤਾਂ ਹਰੇਕ ਮਹੀਨੇ ਮੇਰੇ ਜਿਹੜੇ ਨੇ ਉਹ ਪੈਸੇ ਜਮ੍ਹਾਂ ਹੋਣਗੇ ਵਿੱਚ, ਠੀਕ ਹੈ ਜੀ, ਹਰੇਕ ਮਹੀਨੇ ਦੇ ਮਹੀਨੇ। ਤਾਂ ਹੀ ਆਪਾਂ ਨੂੰ ਕਹਿੰਦੇ ਆ ਆਵਰਤੀ। ਆਵਰਤੀ ਕੀ ਹੁੰਦਾ ਹੈ? ਤੁਸੀਂ ਆਪਣੇ ਸਟੈਟਿਸਟਿਕਸ ਪੜਿਆ ਹੋਊਗਾ, ਆਵਰਤੀ ਹੁੰਦੀ ਹੈ। ਆਵਰਤੀ ਕੀ ਹੁੰਦਾ ਹੈ? ਕੋਈ ਵੀ ਰਕਮ ਕਿਸੇ ਲੜੀ ਦੇ ਵਿੱਚ ਕਿੰਨੀ ਵਾਰੀ ਆਉਂਦੀ ਹੈ ਉਹਨੂੰ ਆਪਾਂ ਕਹਿੰਦੇ ਹਾਂ ਉਹਦੀ ਆਵਰਤੀ ਹੈ। ਜਿਵੇਂ ਐਗਜ਼ਾਮਪਲ ਲੈ ਲੈਂਦੇ ਹਾਂ, ਮੰਨ ਲਓ ਕਿ ਹੈ 2, 4, 2, 2, 3, 2, 2, 5, 2, 2 ਆ ਹੈ। ਹੁਣ ਸੋਚੋ ਵੀ ਅਗਰ ਮੈਂ ਪੁੱਛਾਂ ਵੀ 2 ਦੀ ਆਵਰਤੀ ਕਿੰਨੀ ਹੈ, ਯਾਨੀ ਕਿ ਫ੍ਰੀਕੁਐਂਸੀ ਕਿੰਨੀ ਹੈ, ਮਤਲਬ ਮੈਂ ਇਹ ਜਾਣਨਾ ਚਾਹਨਾ ਵੀ 2 ਦੀ ਆਵਰਤੀ ਕਿੰਨੀ ਹੈ ਜਾਂ 2 ਦੀ ਫ੍ਰੀਕੁਐਂਸੀ ਕਿੰਨੀ ਹੈ। ਮੇਰਾ ਮਤਲਬ ਇਹ ਹੋਏਗਾ ਵੀ ਜੋ ਆ ਮੈਂ ਲੜੀ ਲਿਖੀ ਉਹਦੇ ਵਿੱਚ 2 ਕਿੰਨੀ ਵਾਰੀ ਆਇਆ, ਤਾਂ 1, 2, 3, 4, 5, 6, 7 ਤਾਂ ਮੈਂ ਕਹਾਂਗਾ 2 ਦੀ ਆਵਰਤੀ ਕਿੰਨੀ ਹੈ, 7। 4 ਦੀ ਆਵਰਤੀ ਕਿੰਨੀ ਹੈ, 1, ਕਿਉਂਕਿ 4 ਇੱਕ ਵਾਰੀ ਆਇਆ। 3 ਦੀ ਆਵਰਤੀ ਕਿੰਨੀ ਹੈ, 1, ਕਿਉਂਕਿ 3 ਇੱਕ ਵਾਰੀ ਆਇਆ। 5 ਦੀ ਆਵਰਤੀ ਕਿੰਨੀ ਹੈ, 1, ਕਿਉਂਕਿ 5 ਇੱਕ ਵਾਰੀ ਆਇਆ। ਤਾਂ ਆਵਰਤੀ ਮਤਲਬ ਹੁੰਦਾ ਹੈ ਵੀ ਤੁਸੀਂ ਉਸ ਰਕਮ ਨੂੰ ਕਿੰਨੀ ਵਾਰੀ ਦੁਹਰਾਓਗੇ। ਮਤਲਬ ਅਗਰ ਮੈਂ ਕਿਹਾ ਕਿ ਮੈਂ 12 ਮਹੀਨੇ ਦਾ ਖਾਤਾ ਖੁਲਵਾਉਂਦਾ ਪਿਆ, ਮਤਲਬ ਜੋ ਵੀ ਪੈਸੇ ਮੈਂ ਜਮ੍ਹਾਂ ਕਰਾਵਾਂਗਾ ਮੈਂ ਉਹਨੂੰ 12 ਵਾਰੀ ਦੁਹਰਾਵਾਂਗਾ, ਮਤਲਬ ਮੈਂ 12 ਵਾਰੀ ਪੈਸੇ ਜਮ੍ਹਾਂ ਕਰਾਵਾਂਗਾ। ਅਗਰ ਮੈਂ 2 ਸਾਲ ਦੀ ਖੁਲਵਾਈ ਹੈ 24 ਮਹੀਨੇ ਹੋ ਗਏ, ਉਸ ਰਕਮ ਨੂੰ ਮੈਂ 24 ਵਾਰੀ ਜਿਹੜਾ ਹੈ ਉਹ ਦੁਹਰਾਵਾਂਗਾ, ਠੀਕ ਹੋ ਗਿਆ। ਤਾਂ ਆਵਰਤੀ ਜਮ੍ਹਾਂ ਖਾਤਾ 'ਚ ਕੀ ਹੁੰਦਾ ਹੈ ਵੀ ਜਿਹੜੇ ਪੈਸੇ ਨੇ ਉਹ ਇੱਕੋ ਸਾਰ ਨਹੀਂ ਜਮ੍ਹਾਂ ਹੁੰਦੇ, ਹੌਲੀ ਹੌਲੀ ਕਰਕੇ ਜਿਹੜੇ ਹੈ ਉਹ ਜਮ੍ਹਾਂ ਹੁੰਦੇ ਹੈ। ਜਿਵੇਂ ਮੈਂ ਅਗਰ ਆਪਦੀ ਐਗਜ਼ਾਮਪਲ ਲਵਾਂ ਤਾਂ ਮੇਰੀ ਇਸ ਟਾਈਮ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਨਾ ਇੱਕ ਆਰਡੀ ਚੱਲ ਰਹੀ ਹੈ ਜਿਹੜੀ ਕੀ ਹੈ 7000 ਰੁਪਏ ਮਹੀਨਾ, ਠੀਕ ਹੈ ਜੀ, 7000 ਰੁਪਏ ਮਹੀਨਾ। ਮਤਲਬ ਕਿੰਨੇ ਮਹੀਨੇ ਤੱਕ ਮੈਂ ਜਮ੍ਹਾਂ ਕਰਾਉਣੇ ਨੇ, 12 ਮਹੀਨੇ ਤੱਕ। ਮਤਲਬ ਹਰ ਮਹੀਨੇ ਮੈਂ ਆਪਦੇ ਆਵਰਤੀ ਜਮ੍ਹਾਂ ਖਾਤੇ ਦੇ ਵਿੱਚ ਕੀ ਕਰਾਂਗਾ, 7000 ਰੁਪਏ ਜਿਹੜੇ ਨੇ ਉਹ ਜਮ੍ਹਾਂ ਕਰਾਵਾਂਗਾ। ਕਿੰਨੀ ਵਾਰੀ ਜਮ੍ਹਾਂ ਕਰਾਵਾਂਗਾ, 12 ਵਾਰੀ। ਮਤਲਬ ਹੁਣ 12 ਮਹੀਨਿਆਂ ਬਾਅਦ ਮੇਰੇ ਟੋਟਲ ਕਿੰਨੇ ਪੈਸੇ ਜਮ੍ਹਾਂ ਹੋ ਜਾਣਗੇ, 84000 ਰੁਪਏ, ਠੀਕ ਹੈ। ਹੁਣ ਅਗਰ ਮੈਂ ਐਫਡੀ ਕਰਾਂਦਾ, ਹੁਣ ਦੋਨੋਂ ਦਾ ਡਿਫਰੈਂਸ ਸਮਝੋ, ਅਗਰ ਮੈਂ ਐਫਡੀ ਕਰਾਂਦਾ ਤਾਂ ਮੈਨੂੰ 84000 ਰੁਪਇਆ ਇਕੱਠਾ ਦੇਣਾ ਪੈਂਦਾ ਬੈਂਕ ਨੂੰ, ਠੀਕ ਹੈ। ਮੈਂ ਕਿਹਾ ਵੀ 84000 ਇਕੱਠੇ ਤਾਂ ਹੈ ਨਹੀਂ, ਮੈਂ ਤਾਂ 7000 ਰੁਪਇਆ ਮਹੀਨਾ ਦੇ ਸਕਦਾ। ਤਾਂ ਮੈਂ ਕਹਿੰਦਾ ਕੋਈ ਗੱਲ ਨਹੀਂ, ਤੂੰ 7000 ਰੁਪਇਆ ਮਹੀਨਾ ਦੇ ਦੇ, ਠੀਕ ਹੈ। ਤਾਂ ਹੁਣ ਕੀ ਹੋਏਗਾ, ਆਵਰਤੀ ਜਮ੍ਹਾਂ ਖਾਤੇ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਡਿਸਾਈਡ ਕਰਾਂਗੇ ਵੀ ਇਹ ਖਾਤਾ ਜਿਹੜਾ ਹੈ ਉਹ ਆਪਾਂ ਕਿੰਨੇ ਟਾਈਮ ਦਾ ਖੁਲਵਾਉਣਾ ਹੈ, ਠੀਕ ਹੈ। ਤਾਂ ਮੈਂ ਸੋਚ ਲਿਆ ਕਿ ਮੈਂ 12 ਮਹੀਨੇ ਦਾ ਖੁਲਵਾਉਣਾ ਹੈ।
फिर सोचना पड़ेगा भी ये कितनी रकम का खुलवाना है, क्योंकि जितनी रकम का खुलवाओगे हर एक महीने उन्हें पैसे जमा कराने पड़ेंगे। तो मैं सोचा कि मैं 7000 रुपए का खाता खुलवाना है, मतलब 7000 रुपया जोड़ा है वो 12 बारी जमा होएगा, दो पूरा हो जाएगा खाता, अपने आप खाता बंद हो जाएगा, जो भी ब्याज होगी वो 84000 रुपए के ऊपर, क्योंकि तो मैं देते हैं 84000 रुपए, जो भी ब्याज होगी वो नाल मैं मिल के मेरा पैसा जोड़ा है वो मैंने मिल जाएगा। ठीक हो गया जी। तब ऐसे जोड़ा ब्याज मिलेगा ना वो इस खाते के मुताबिक कट मिलेगा। क्यों मिलेगा? क्योंकि देखो एनएच की होया, अगर मैं एफडी कराई हुंदी तो मैं पूरे के पूरे 84000 रुपए जेड़े ने वो इकट्ठे बैंक नु फड़ा देंदा। बैंक ने की करना सी, वो 84000 रुपया जेड़ा है वो अगे कर्जा फड़ा देना सी, यानी पहले तरीक नु जेड़ा बैंक है ओनु 84000 ते ब्याज आनी शुरू। ठीक है, पर एथे की होया, पहले महीने तो बैंक को सिर्फ 7000 रुपया गया, यानी बैंक पहले महीने सिर्फ 7000 का कर्जा दे सकता है, अगले महीने 7000 होर फड़ाता, यानी अगले महीने कितने का कर्जा दे सकता है, हम 7 पिछला देता 7 हम देवेगा 14000, एवं होया ना, अगले महीने 7 होर चला गया 21000, यानी हम बैंक को ब्याज जी है वो पूरे के पूरे 84000 दे नहीं मिलेगी, उनु 7000 करके ब्याज मिलेगी, जिनको कर्जा देवेगा तहुन ब्याज क्योंकि कट मिलेगी, तो की करेगा तहुन ब्याज थोड़ी जी कट देवेगा भी। ठीक हो गया। तो ये हुंदा आवृत्ति जमा खाता, यानी कि रिकरिंग डिपॉजिट अकाउंट। हुन पहला की हुंदा सी, पहला ये हुंदा सी कि तुसी जिन्ने दी एफडी आरडी करा ली, मान लो मैं क्या भी 7000 दी करा ली, ता हरेक महीने 7000 रुपया ही जमा होएगा तुहाडे खाते च, ना कट होना ना वध होना, ਉਹ 7000 ਦਾ 7000 ਹੀ ਰਹਿਣਾ ਹੈ। ਮਤਲਬ ਅਗਰ ਮੈਂ 1 ਸਾਲ ਵਾਸਤੇ 7000 ਰੁਪਏ ਮਹੀਨੇ ਦੇ ਹਿਸਾਬ ਨਾਲ ਆਦਾ ਆਰਡੀ ਅਕਾਊਂਟ ਖੁਲਵਾ ਲਿਆ ਤਾਂ ਕੀ ਹੋਏਗਾ, ਮੈਂ 12 ਮਹੀਨੇ ਹਰ ਮਹੀਨੇ ਜਿਹੜਾ ਹੈ ਉਹ 7000 ਰੁਪਏ ਹੀ ਜਮ੍ਹਾਂ ਕਰਾਵਾਂਗਾ, ਮਤਲਬ ਨਾ ਤਾਂ ਮੈਂ 6999 ਰੁਪਏ ਜਮ੍ਹਾਂ ਕਰਾ ਸਕਦਾ ਤੇ ਨਾ ਮੈਂ 7001 ਰੁਪਏ ਜਮ੍ਹਾਂ ਕਰਾ ਸਕਦਾ, ਨਾ ਤਾਂ ਰੁਪਇਆ ਘੱਟ ਤੇ ਨਾ ਰੁਪਇਆ ਵੱਧ, ਇਹ ਇੰਨੇ ਹੀ ਜਮ੍ਹਾਂ ਹੋਣੇ ਨੇ 7000 ਦੇ 7000। पर आज की तरीक दे विच की हो गया है, कई बैंकों ने एक नवा सिस्टम शुरू किया है जिन्हों आप कहने हैं फ्लेक्सी आरडी। आरडी की होया रिकरिंग डिपॉजिट, ठीक है, आवृत्ति जमा, पर जेडे तुहाडे आवृत्ति जमा ने ओ की ने फ्लेक्सी, फ्लेक्सी मतलब फ्लेक्सिबल, फ्लेक्सिबल की होया लोचदार, मतलब हुन फिक्स नहीं हैगा भी 7000 ही जमा कराना है, जिन्ने दी तुसी शुरुआत कीती है, मतलब मैं क्या भी लो जी जब मैं फार्म भरन लग गया बैंक वाला मेनू पूछेगा कि लेवी हुन बोल भी हर महीने कितने रुपए जमा कराएगा, मैं कह दी हर महीने 7000 जमा करावांगा, वो मेनू पूछेगा केड़ा आवृत्ति जमा खाता खुलवाना है, मैं कहना तो ही करो जी मेरा ना फ्लेक्सी आरडी खोल दो। फ्लेक्सी आरडी का फायदा ये है भी जिन्ने दा तुहाडा मूल रकम होएगी, मूल रकम कितनी है 7000 रुपए, मैं हर महीने 7000 दी हमी भरी है ना, तो जिन्नी तुहाडी मूल रकम है तुसी उस तो 10 गुना ज्यादा पैसे जड़े ने वो जमा करा सकदे हो, मतलब 7000 नहीं 70000 जमा करा सकदा। ठीक है, ते ब्याज पूरे दे पूरे 70000 ते मिलेगी। मान लो किसी महीने मेरे को पैसे फालतू आ गए, हुन मैं घरे रख के की करने ने, अगर पहला हुंदा मैं हुन बैंक च पैसा देना चाहना, ठीक है, पर ये तो कहना सी 7000 तो वध लेने ही, हुन मेरे घरे पैसे बेकार पे ने, हुन इंदे नाल फायदा की हो गया फ्लेक्सी आरडी दे नाल भी, अगर मेरे कोल किसी महीने पैसे जड़े ने वो ज्यादा आ गए तो मैं की करांगा, ज्यादा पैसे जमा करा सकदा, पर ध्यान रखना कट नहीं करा सकदे, 7000 तो घट जमा नहीं हो सकता, वध किन्ना करा सकते हो 10 गुना तक पैसे जड़े ने वो जमा हो सकते ने, ते पूरे दे पूरे पैसे ते ब्याज जड़ी है वो मिलेगी तुहानू आरडी दे हिसाब नाल। ठीक हो गया, तो डिफरेंस समझ लो, फिक्स्ड डिपॉजिट रिकरिंग डिपॉजिट की होए, ये दोनों जड़े ने एक ऐसे खाते ने एक फिक्स टाइम वास्ते रकम जड़ी है वो जमा हो जाती है ते ब्याज भी जड़ा है वो ज्यादा मिलता है। ठीक हो गया, हुन आपां आने आ अपने तीसरे खाते ते जिहड़ा की है सेविंग अकाउंट। सेविंग अकाउंट मतलब बचत खाता, बचत खाता जिहड़ा है वो की है उन्हों आपां इंग्लिश विच कहने आ सेविंग अकाउंट। ठीक है,
हुन एक खाता क्यों खोलिया गया? एक जरा खाता है एक छोटियां बचतां जिहड़ियां ने ना उन्हां वास्ते खोलिया गया। छोटियां बचतां मतलब जे मान लो मैं हां, हुन मेरी तनखा आंदी है तां मेरी तनखा जिहड़ी है ओह केड़े खाते च आंदी है? उस सेविंग अकाउंट च आंदी है। ठीक है, तां इत्थे मैनूं पैसे आ जाणगे। या मान लो कोई दुकानदार है, उहने कहदा पर्सनल खाता जिहड़ा है ओह खुलवाया होया है, या मान लो कोई घर दे जो लेडीज ने उन्होंने अपना खाता खुलवाया होया है, तो एक खाता जिहड़ा है उहनूं आपां कहिंदे आ सेविंग अकाउंट, जिहदे विच आपां आदे पैसे जिहड़े ने ओह जमा करा सकदे आ। हुण इस खाते दी खासियत की है? ओह इह है वी इहदे विच तुसीं पैसा जिन्ना मर्जी जमा करा सकदे, ਤੁਹਾਡੀ ਮਰਜ਼ੀ ਹੈ, ਤੁਹਾਡੇ ਹੱਥ ਵਿੱਚ ਹੈ। ਤੁਸੀਂ ਭਾਵੇਂ ਜਿਹੜਾ ਮਿਨੀਮਮ ਰੱਖਣਾ ਤਾਂ ਰੱਖੋ। ਅੱਜ ਕੱਲ੍ਹ ਉਹ ਵੀ ਸਿਸਟਮ ਚੇਂਜ ਹੋ ਗਿਆ ਵੀ ਤੁਹਾਡਾ ਜ਼ੀਰੋ ਬੈਲੈਂਸ ਅਕਾਊਂਟ ਜਿਹੜਾ ਹੈ ਉਹ ਖੁੱਲ ਜਾਂਦਾ ਹੈ। ਜ਼ੀਰੋ ਬੈਲੈਂਸ ਕੀ ਹੁੰਦਾ ਵੀ ਅਗਰ ਤੁਹਾਡੇ ਖਾਤੇ 'ਚ ਜ਼ੀਰੋ ਰੁਪਈਏ ਵੀ ਨੇ ਤਾਂ ਵੀ ਤੁਹਾਡੇ 'ਤੇ ਜੁਰਮਾਨਾ ਨਹੀਂ ਲੱਗੇਗਾ। ਕਿਸੇ ਟਾਈਮ 'ਤੇ ਜੁਰਮਾਨੇ ਲੱਗਦੇ ਹੁੰਦੇ ਸੀ ਵੀ ਅਗਰ ਤੁਹਾਡੇ ਖਾਤੇ ਵਿੱਚ ਇੱਕ ਨਿਊਨਤਮ ਰਕਮ ਤੋਂ ਘੱਟ ਪੈਸਾ ਗਿਆ ਘੱਟ, ਤਾਂ ਤੁਹਾਡੇ 'ਤੇ ਲੱਗੇਗਾ ਜੁਰਮਾਨਾ। ਮਤਲਬ ਜਿਵੇਂ ਕੋਈ ਬੈਂਕ ਕਹਿੰਦਾ ਲਓ ਜੀ ਸਾਡਾ ਜਿਹੜਾ ਘੱਟ ਤੋਂ ਘੱਟ ਰਕਮ ਹੈ ਨਾ ਉਹ 1000 ਰੁਪਏ ਹੈ, ਕੋਈ ਕਹਿੰਦੇ ਤੁਹਾਡੇ 2500 ਹੈ, ਕੋਈ ਕਹਿੰਦਾ ਤੁਹਾਡੇ 5000 ਹੈ, ਤਾਂ ਜੇ ਤੁਹਾਡੇ 1000 ਤੋਂ ਪੈਸੇ ਕੱਟੇ ਖਾਤੇ ਤਾਂ ਤੁਹਾਡੇ 'ਤੇ ਲੱਗੇਗਾ ਜੁਰਮਾਨਾ। ਠੀਕ ਹੈ, ਪਰ ਹੁਣ ਐਵੇਂ ਨਹੀਂ ਹੈਗਾ, ਤੁਹਾਡੇ ਜ਼ੀਰੋ ਬੈਲੈਂਸ ਅਕਾਊਂਟ ਵੀ ਜਿਹੜੇ ਨੇ ਉਹ ਖੁੱਲਦੇ ਨੇ। ਐਜ਼ ਅ ਸਟੂਡੈਂਟ ਤੁਹਾਡੇ ਜਿੰਨੇ ਅਕਾਊਂਟ ਖੁੱਲੇ ਨੇ ਉਹ ਸਾਰੇ ਜ਼ੀਰੋ ਬੈਲੈਂਸ ਹੀ ਖੁੱਲੇ ਹੋਣਗੇ। ਮਤਲਬ ਅਗਰ ਤੁਹਾਡੇ ਖਾਤੇ 'ਚ ਕੋਈ ਵੀ ਪੈਸਾ ਨਹੀਂ ਹੈਗਾ ਕੋਈ ਚੱਕਰ ਨਹੀਂ ਹੈ। ਜਿਹੜੇ ਜਨਧਨ ਯੋਜਨਾ 'ਚ ਅਕਾਊਂਟ ਖੋਲ੍ਹੇ ਗਏ ਉਹ ਵੀ ਜ਼ੀਰੋ ਬੈਲੈਂਸ ਸੀ, ਜਿਨ੍ਹਾਂ 'ਚ ਇੱਕ ਮਿਨੀਮਮ ਰਕਮ ਰੱਖਣੀ ਜ਼ਰੂਰੀ ਨਹੀਂ ਹੈਗੀ। ਠੀਕ ਹੈ, ਉਹ ਸਾਰੇ ਕੀ ਨੇ? ਉਹ ਸਾਰੇ ਦੇ ਸਾਰੇ ਸੇਵਿੰਗ ਅਕਾਊਂਟ ਨੇ। ਠੀਕ, ਤਾਂ ਹੁਣ ਇਹਦੇ ਤੁਸੀਂ ਜਿੰਨਾ ਮਰਜ਼ੀ ਪੈਸਾ ਜਿਹੜਾ ਉਹ ਜਮ੍ਹਾਂ ਕਰਾ ਸਕਦੇ, ਤੁਹਾਡੀ ਮਰਜ਼ੀ ਹੈ, ਜਿੰਨਾ ਮਰਜ਼ੀ ਕਰਾਈ ਜਾਓ। ਠੀਕ ਹੈ, ਪਰ ਇੱਕ ਨਿਸ਼ਚਿਤ ਰਕਮ ਤੋਂ ਜ਼ਿਆਦਾ ਕਢਾ ਨਹੀਂ ਸਕਦੇ। ਜਮ੍ਹਾਂ ਜਿੰਨੇ ਮਰਜ਼ੀ ਕਰਾ ਸਕਦੇ ਹੋ ਪਰ ਇੱਕ ਫਿਕਸ ਅਮਾਊਂਟ ਤੋਂ ਜ਼ਿਆਦਾ ਕਢਾ ਨਹੀਂ ਸਕਦੇ। ਜੇਕਰ ਤੁਹਾਨੂੰ ਉਸ ਅਮਾਊਂਟ ਤੋਂ ਜ਼ਿਆਦਾ ਦੀ ਲੋੜ ਪੈ ਗਈ ਤਾਂ ਤੁਹਾਨੂੰ ਬੈਂਕ ਨੂੰ ਪਹਿਲਾਂ ਇਨਫੋਰਮ ਕਰਨਾ ਪਏਗਾ, ਪਹਿਲਾਂ ਉਹਦੀ ਸੂਚਨਾ ਦੇਣੀ ਪਏਗੀ ਕਿ ਲਓ ਜੀ ਮੇਰਾ ਤੁਹਾਡੇ ਬੈਂਕ ਦੇ ਵਿੱਚ ਬਚਤ ਖਾਤਾ ਹੈ। ਠੀਕ ਹੈ, ਮੈਨੂੰ ਇਸਨੇ ਪੈਸੇ ਦੀ ਲੋੜ ਪੈ ਗਈ ਹੈ ਜੋ ਕਿ ਮੇਰੀ ਲਿਮਿਟ ਤੋਂ ਜ਼ਿਆਦਾ ਹੈ, ਤਾਂ ਭਈਆ ਮੈਂ ਇੰਨੀ ਤਰੀਕ ਨੂੰ ਆਊਂਗਾ, ਠੀਕ ਹੈ, ਕੱਲ੍ਹ ਆਵਾਂਗਾ ਜਾਂ ਪਰਸੋਂ ਆਵਾਂਗਾ, ਪੈਸੇ ਦਾ ਇੰਤਜ਼ਾਮ ਕਰ ਲਿਆ ਜੇ ਤਾਂ ਮੈਨੂੰ ਦੇ ਦਿਆ। ਬੈਂਕ ਪੈਸੇ ਦੇ ਦੇਵੇਗਾ, ਨਾ ਨਹੀਂ ਕਰ ਸਕਦਾ, ਪਰ ਬੈਂਕ ਨੂੰ ਪਹਿਲਾਂ ਇਨਫੋਰਮ ਜਿਹੜਾ ਉਹ ਕਰਨਾ ਪਏਗਾ ਤਾਂ ਕਿ ਬੈਂਕ ਤੁਹਾਡੇ ਪੈਸੇ ਦਾ ਇੰਤਜ਼ਾਮ ਜਿਹੜਾ ਉਹ ਕਰ ਦੇ। ਠੀਕ ਹੋ ਗਿਆ, ਹੁਣ ਇਹਦੇ 'ਚ ਕੀ ਹੋਏਗਾ? ਇਹਦੇ ਤੁਸੀਂ ਪੈਸਾ ਜਮ੍ਹਾਂ ਵੀ ਕਰਾ ਸਕਦੇ ਹੋ ਤੇ ਪੈਸਾ ਕਢਾ ਵੀ ਸਕਦੇ ਹੋ, ਦੋਨੋਂ ਚੀਜ਼ਾਂ ਨੇ। ਹੁਣ ਕੀ ਹੋਇਆ, ਤੁਸੀਂ ਬੈਂਕ ਦੇ ਵਿੱਚ ਜਾ ਕੇ ਪੈਸਾ ਜਮ੍ਹਾਂ ਕਰਾਇਆ। ਹੁਣ ਬੈਂਕ ਨੂੰ ਪਤਾ ਹੈ ਵੀ ਜਿੰਨੇ ਪੈਸੇ ਜਮ੍ਹਾਂ ਕਰਾ ਗਿਆ ਹੈ, ਅਗਰ ਇਹ ਸਪੋਜ਼ ਕਰੋ ਸਾਰੇ ਦੇ ਸਾਰੇ ਪੈਸੇ ਅੱਗੇ ਅਸੀਂ ਕਰਜ਼ਾ ਬਣਾ ਦਈਏ ਜਿਵੇਂ ਐਫਡੀ ਤੇ ਆਰਡੀ 'ਚ ਹੋਇਆ ਸੀ, ਕਿਉਂਕਿ ਇਹਦੇ ਤੁਹਾਨੂੰ ਪਤਾ ਵੀ ਤੁਸੀਂ ਲੈਣ ਦਾ ਨਾ ਹੋਣੀ, ਕੋਈ ਐਕਸੈਪਸ਼ਨਲ ਕੇਸ ਹੋਣਗੇ ਵੀ ਤੁਸੀਂ ਲੈਣ ਆਓਗੇ, ਇਹਦੇ ਤਾਂ ਆਮ ਤੌਰ ਤੇ ਲੈਣ ਜਾਂਦੇ ਆ, ਤਾਂ ਬੈਂਕ ਨੂੰ ਲੱਗਦਾ ਕਿ ਸਾਰੇ ਦੇ ਸਾਰੇ ਪੈਸੇ ਅੱਗੇ ਕਰਜ਼ੇ ਦੇ ਤੌਰ ਤੇ ਫੜਾਤੇ, ਇਹ ਤੁਹਾਨੂੰ ਵਾਪਸ ਲੈਣ ਆ ਗਿਆ, ਤੈਨੂੰ ਦੇਵਾਂਗੇ ਕਿੱਥੋਂ? ਤਾਂ ਬੈਂਕ ਕੀ ਕਰਦਾ ਹੈ, ਤੁਹਾਡੇ ਵਾਸਤੇ ਥੋੜੇ ਬਹੁਤੇ ਪੈਸੇ ਆਪਦੇ ਕੋਲ ਰੱਖ ਲੈਂਦਾ ਹੈ ਵੀ ਅਗਰ ਕੱਲ ਨੂੰ ਲੈਣ ਆ ਗਿਆ ਤਾਂ ਵਿੱਚੋਂ ਕੱਢ ਕੇ ਦੇ ਦਾਂਗੇ। ਮਤਲਬ ਹੁਣ ਬੈਂਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਨੂੰ ਕਰਜ਼ੇ ਦੇ ਤੌਰ ਤੇ ਨਹੀਂ ਦੇ ਸਕਦਾ, ਜੇ ਦੇਵੇਗਾ ਨਹੀਂ ਤਾਂ ਫਿਰ ਤੁਹਾਡੇ ਵਾਸਤੇ ਕੁਝ ਰੱਖਣਾ ਪਏਗਾ। ਮਤਲਬ ਉਹਨੂੰ ਵਿਆਜ ਪੂਰੇ ਪੈਸੇ ਦੇ ਨਹੀਂ ਮਿਲੇਗੀ, ਕਿਉਂਕਿ ਉਹ ਤੁਹਾਡੇ ਪੂਰੇ ਪੈਸੇ ਨੂੰ ਕਰਜ਼ਾ ਦੇ ਨਹੀਂ ਰਿਹਾ, ਉਹਨੂੰ ਵਿਆਜ ਮਿਲੇਗੀ ਘੱਟ ਪੈਸੇ ਤੇ। ਠੀਕ ਹੈ, ਤੁਹਾਨੂੰ ਦੇਣੀ ਹੈ ਪੂਰੇ ਤੇ, ਫਿਰ ਕੀ ਕਰੇਗਾ ਉਹ ਡਿਵਾਈਡ ਕਰ ਦੇਗਾ ਵੀ ਲਓ ਜੀ ਦੇਣੀ ਪੂਰੇ ਤੇ ਹੈ, ਮਿਲਦੀ ਵੀ ਹੈ ਮੰਨ ਲਓ ਅੱਧੇ ਤੇ, ਤਾਂ ਫਿਰ ਕੀ ਕਰਨਾ ਵਿਆਜ ਅੱਧੀ ਕਰ ਦਿੰਦੇ ਹਾਂ। ਇਸ ਖਾਤੇ ਤੇ ਵਿਆਜ ਜਿਹੜੀ ਹੈ ਉਹ ਆਪਾਂ ਨੂੰ ਆਮ ਤੌਰ ਤੇ ਘੱਟ ਮਿਲਦੀ ਹੈ। ਤਾਂ ਸੇਵਿੰਗ ਅਕਾਊਂਟ ਕੀ ਹੈ? ਅਜਿਹਾ ਅਕਾਊਂਟ ਹੈ ਜਿਹਦੇ 'ਚ ਪੈਸਾ ਜਦੋਂ ਮਰਜ਼ੀ ਜਮ੍ਹਾਂ ਕਰਾ ਲਓ, ਜਦੋਂ ਮਰਜ਼ੀ ਕਢਾ ਲਓ, ਤਾਂ ਵਿਆਜ ਕੀ ਮਿਲੇਗੀ? ਘੱਟ ਮਿਲੇਗੀ, ਕਿਉਂਕਿ ਬੈਂਕ ਤੁਹਾਡੇ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਉਹਨੂੰ ਕਰਜ਼ੇ ਦੇ ਤੌਰ ਤੇ ਨਹੀਂ ਦੇ ਸਕਦਾ। ਠੀਕ ਹੋ ਗਿਆ ਜੀ, ਤਾਂ ਇਹ ਤਿੰਨ ਅਕਾਊਂਟ ਜਿਹੜੇ ਨੇ ਉਹ ਆਪਾਂ ਅੱਜ ਡਿਸਕਸ ਕੀਤੇ ਹੈ, ਬਾਕੀ ਜਿਹੜੇ 2 ਅਕਾਊਂਟ ਹੈ ਉਹ ਆਪਾਂ ਆਪਣੇ ਅਗਲੇ ਲੈਕਚਰ 'ਚ ਡਿਸਕਸ ਕਰਾਂਗੇ। ਉਮੀਦ ਹੈ ਤੁਹਾਨੂੰ ਲੈਕਚਰ ਜਿਹੜਾ ਉਹ ਸਮਝ ਆਇਆ ਹੋਵੇਗਾ, ਅਲੱਗ ਅਲੱਗ ਖਾਤੇ ਜਿਹੜੇ ਨੇ ਉਹ ਸਮਝ ਆਏ ਹੋਣਗੇ। ਤਾਂ ਤੁਸੀਂ ਘਰ ਜਾ ਕੇ ਆਪਣੀ ਪਾਸਬੁੱਕ ਦੇਖਣੀ ਹੈ, ਉਹਦੇ 'ਚ ਇਹ ਚੈੱਕ ਕਰਨਾ ਹੈ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਜੋ ਤੁਸੀਂ ਖਾਤਾ ਖੁਲਵਾਇਆ ਉਹ ਕਿਹੜਾ ਖਾਤਾ ਹੈ। ਠੀਕ ਹੈ ਜੀ, ਤਾਂ ਮਿਲਦੇ ਹਾਂ ਆਪਣੇ ਅਗਲੇ ਲੈਕਚਰ ਦੇ ਵਿੱਚ। ਥੈਂਕ ਯੂ ਵੈਰੀ ਮੱਚ।